सुरिंदर कौर दलवीर सिंह राजवंत कौर चलो जी अंदर चरणजीत कौर चलो अंदर चलो थोड़ा की नाम चलो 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 चरणजीत कौर चरणजीत कौर नीलम रानी कौन कुलविंदर कौर शीला खुशी निर्मला रानी अवतार चंद देवराज नवजीत कौर मेरा गोविंद नीचे ऊंच करे मेरा गोविंद नीचे ऊंच करे मेरा गोविंद नीचे ऊंच करे
डरे काहू ते ना डरे काहू ते ना डरे काहू ते ना डरे काहू गरीब निवाजी गुसैया मेहरा माते चतर धरे माते चतर धरे तुझ बिन कौन करे तुझ बिन कौन करे निर्भर निर्भर हाथ का
ਪਰਧਾਨ ਜੋਤੀ ਸਰੂਪ ਵਿਦਵਾਨ ਧੰਨ ਧੰਨ ਗੁਰੂ ਨਾਨਕ ਦੇਵ ਅੰਤਿਮ ਦਸਮ ਪਾਤਸ਼ਾਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਧੰਨ ਧੰਨ ਭਗਵਾਨ ਦਾਸ ਜੀ ਪਾਤਸ਼ਾਹ ਇਤਨਾ ਬਾਬੇ ਜੋੜੇ ਸੱਚ ਪਾਤਸ਼ਾਹ ਮੌਵੀ ਦਰੋ ਗੁਰੂ ਗ੍ਰੰਥ ਸਾਹਿਬ ਸਦਾ ਸੁੱਚਾ ਸਿੰਘੀ ਵੇਗਲ ਸਾਹਿਬ ਸਾਰੇ ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਜੀ
ਤਾਂ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਪ ਨੂੰ ਪਰਮੇਸ਼ਰ ਵਰਤਸ ਜੀ ਪਾਤਸ਼ਾਹ ਜੀ ਅੱਖਾਂ ਦਾ ਵੀ ਕਰਦਾ ਹੈ ਸੰਤ ਬਾਬਾ ਵੀ ਤੁਲਾਰ ਕੋਲ ਚੈਰਿਟੀ ਬਹੁਤ ਕਿਰਪਾ ਕਰਨੀ ਡਾਕਟਰ ਸਾਹਿਬ ਹਾਜ਼ਰ ਵੀ ਆ ਜਾਵੇ ਤਾਂ ਕਿਰਪਾ ਕਰਵਾ ਕੇ ਬਖਸ਼ ਕਰੋ ਇਸ ਕਰਤਾ ਪੁਰਖ ਨੂੰ ਆ ਤਾਂ ਬਾਲ ਲੱਗ ਪਾ ਬਸ ਜੀ ਸਾਡੇ ਮੁੱਖ ਨਾਲ ਡਾਕਟਰ ਸਾਹਿਬ ਦੀ ਹਾਜ਼ਰ ਪਰ ਦਰ ਪ੍ਰਵਾਨ ਨੂੰ ਵੀ ਦਰ ਡਾਕਟਰ ਸਾਹਿਬ ਸਾਹਿਬ ਸਭ ਨੂੰ ਸ਼ੁਕਰ ਸ਼ੁਕਰ ਨਾਨਕ ਨਾਮ ਗੁਰਦਾਸ ਮਾਨ बैठो जी भोले सो निर्भय सतगुरु रविदास महाराज जी की परम सत्कार जो गुरु सत्संग जी आप जी देख रहे हो संत बाबा प्रीतम दास मेमोरियल चैरिटेबल हॉस्पिटल जो पिंड रायपुर सूलपुर विखे गुरु पातशाह जी की कृपा दे नाल साढ़े बहुत ही सत्कारयोग सरदार सुच्चा सिंह जी बेगल माता अमर कौर विशेष करके गुरु पातशाह जी दे समर्पित धन धन गुरु नानक पातशाह जी दे आगमन गुरपुरब नूं समर्पित अखां दा फ्री कैंप ऐतवार तो लगाया होया है अज शनिवार हो गया हाँ शनिवार ऐतवार जो सिलेक्ट कीते सी
जिन्हां नूं अखां दी प्रॉब्लम सी उह 50-50 करके असी हर रोज़ ऑपरेशन करदे हां। तो अज भी 50 मरीजां दा जो लैंस पाए जाणगे और कईआं दे नकोना वगैरह जां होर अखां दी प्रॉब्लम आ उह ठीक कीती जाऊगी। तो मेरा भाव कि गुरु पातशाह जी दे चरणां दा उह टासरा लै के सरदार सुच्चा सिंह जी बेगल साहब इंग्लैंड तो विशेष करके पहुँचे और साडी टीम जो है अंदर ऑपरेशन थिएटर दे विच जो मरीज़ आए हुए जिन्हां नूं अज टाइम दित्ता उहनां दे लैंस पाए रहे आ और बाकी बैठे आ सारे उड़ीक कर रहे आ बारी बारी सर सारिआं दा मालक की कृपा हो जानी आ। 4 तों 5 मिनट सारे लगते अपने लैंस पाउण वास्ते किसी नूं कोई तकलीफ नहीं हुंदी कोई परेशानी नहीं हुंदी और जिस तरह 2 मिनट जाके अपना सारा ही जिंदगी भर की रोशनी उहनां नूं मिल जाती आ। तो गुरु पातशाह दे चरणां 'च अरदास करदे आ कि नेत्र प्रकाश किया गुरदेव। गुरु पातशाह जी की आशीर्वाद है सारिआं नूं नेत्रां दा प्रकाश मिलिआ और असी इहो ही बेनती करांगे कि ये नेत्रों मेरे हो हर का रूप है हर रूप नजरी आया ते तुसी मालक दी उस होंद नूं पहचानो जिन सारा संसार ब्रह्मांड जिन रचन कीता और उहदे रंग देखो वधिया अपना जीवन बनाओ। तो गुरु पातशाह जी दा ओट आसरे दे नाल ये जो अज लैंस पाउण जा रहे हैं तो सारा ही साडा स्टाफ मन करके मनसा वाचा करमना करके सारे ही समर्पित हो के गुरु पातशाह जी का वो टासरा लैके अरदास करके सारे ने डॉक्टर साहबान भी अरदास करके तो ये कार्य शुरू किया है। तो मालक की बाणी बिच करता पुरख लोआ तो बाल न विंगा होआ जे असी गुरु पातशाह जी का वो टासरा लैंदे हाँ क्योंकि गुरु नानक पातशाह जी ने जिस वेले अकाल पुरख ने कहा कि तुसी जाओ संसार का भला करो जाके संसार दे विच तो कहिंदे महाराज कि कृपा करो पहले पाया बाबे बख्श दर। बाबा जी ने पहला बख्शीश लई आ आशीर्वाद लई आ परमात्मा दे कोलों पहले पाया बाबे बख्श दर पिछों दे फिर कार कमाई जो मालक ने सानू हुक्म लगाया। गुरु नानक पातशाह जी ने अपनी बाणी विच कहा कि जो परमात्मा ने मैनू हुक्म लगाया ते अपने अंतर ध्यान होकर जिस वेले सारे संसार नू देखिया ते सारा संसार जलदा वलदा उहनां नू नज़र आया ते सब पृथ्वी जलती देसाई। गुरु पातशाह जी ने अपनी बाणी च लिखा कि सारा संसार ही मैनू काम क्रोध लोह मोह हंकार दे और राजा नू भी कहा कि कल काती राजे कसाई धर्म भंकर उड़ रहा तो कूड़ अमावस सच चंद्रमा दिसे नाहीं कह चढ़िया हो पारव छिन्नी होई अंधेरे राह ना कोई कौ नानक किस बिद गत होई। तो संसार दे विच जितने भी जीव जंतु आ दुखी होए तो गुरु पातशाह जी ने कृपा की अपनी चढ़िया सोधन धरत लुकई। तो गुरु पातशाह जी ने सारी धरती 4 उदासियां धारण करके 4 पासे जा के उन्हां महापुरशां नूं भी बेनतियां कीतियां कि तुसी संसार त्याग के आ गए हां ते तुसी भी जा के संसार दा भला करो और जा के नाम जपाओ और उन्हां नूं आशीर्वादां दिओ तो तां कि संसार दा भला हो सके। जिहड़ी अग लगी हुई है ना संसार दे काम क्रोध लोभ मोह हंकार दी उह तुसी बुझाओ और उन्हां नूं ज्ञान रूपी प्रकाश दिओ। तो गुरु पातशाह जी हर एक दे कोल गए और बाद विच उन्होंने अपनी किरत कमाई शुरू की आ। तो उन्होंने यही नहीं कहा कि मैं संतिया तो हुण मैं काम नहीं करना उन्होंने हाल पकड़िया खेती की ते सारे सिद्ध फिर देखण आए उन्होंने सारे संत जिन्ने सी ना जिन्हां दे कोल गए सारे देखण वास्ते आए कि ये खेतीबाड़ी करना शुरू कर दिता हुण फिर घर चले गए। वो कहिंदे नहीं मैं किरती हाँ मैं किरत करके आप भी लोगों नूं दसदा कि मैं किरत करके रोटी खाँदा। तो गुरु पातशाह जी ने यह उपदेश दिता कि किरत करो उच्ची सुची किरत करो सच्ची कीरत करो उच्ची सुची किरत करो और उच्ची जो किरत करूँगा उहदा मन भी सुखी होएगा और मन करके सुखी होएगा और मन भी साफ होएगा क्योंकि किरत करता हो। तो इस करके महाराज कहते कि हक पराया नानका और सूर उस गाए गुर पीर हामा तां परे जां मुरदार न खाए। तो गुरु पातशाह जी ने हक की कमाई पर बहुत जोर दिता। तो जिन्हां ने बादशाह ने सारा संसार कट्ठा दौलत कट्ठी कर ली फिर उन्होंने भी जाके कहा भी कीचे ने एक नामी जो देवे खुदाए जे परमात्मा थानू दिता आ तो फिर लोगों के भले विच अपना समा बतीत करो और माया जिहड़ी आ सफल करो ताकि दूसरिया लई असी सहारा बन सकीए। तो माया दे कारण बंदा अपने दूसरे का भी जीवन सवार सकता है। तो असी अरदास करते हैं गुरु पातशाह के चरणों के कि सारयां नूं इहो सोझी बख्श करो गुरु पातशाह तुहानूं कृपा करे तुहाडे हिरदयां विच नाम का प्रकाश होवे। तो साडे कोल पंजाब तो जो पंजाब दे कलाकार साडे कोल देखो भी सेवा कर रहे आ तो वह मन करके साडे प्रिंसीपल साहब हालांकि स्कूल चला रहे बहुत वधिया
तो वह भी आके सेवा करते। भट्टी साहब जो साढ़े अपने सैकटरी आ सभा के, वह भी सारी दिहाड़ी और रात को 11-12 बजे तक इतने सेवा निभाते हैं। तो साडा स्टाफ भी अजे तक भावें उन्होंने ड्यूटी थोड़ी देर ली है, पर स्टाफ भी संगत की सेवा में खड़ा कि साडा फर्ज बनता असी संगत की सेवा करिए। नौजवान बच्चे अपना काम छड के सारा जितना भी उन्होंने टाइम मिलता तो आ के सेवा निभाते हैं। असी सारे लिए अरदास करते हैं गुरु पातशाह सारे बस यो असी बेनती करते हैं कि बिसर नाही दातार अपना नाम दियो गुण गावा दिन रात नानक चौ एहो। जे तू तुठा कृपा निधान, जे तू साढ़े ते कृपा कीती है ना, गुरु रविदास महाराज ने अपनी बाणी च लिखिया कि शरीर आराधे मोको विचार देहो रविदास समदल समझावे को। तो जे मैनू जीवन दिता तो सोझी भी नाल दियो सेवा करन दी। हुण तुहाडे सामने आए आ माता जी, तो बहुत वधिया उन्हां दा प्रश्न होया। प्रिया बंगा जी तुहानू दस्सणगे तो किन्ना इन्हां नूं किन्ने प्यार दे नाल सारा कुछ किया गया। तो पेशेंट तुहाडे सामने आ, प्रिया बिंगा उन्हां दी गलबात सुणो। धन्नवाद जी। हाँ जी, की नाम है माता जी तुहाडा? माता देवी। कित्थों आए तुसीं? अजी आए इत्थों अपने बेअंत नगर। बेअंत नगर, ठीक है ठीक है। ऑपरेशन ठीक ठाक हो गया? हाँ जी, बहुत वधिया होया, कोई दुख नहीं लगा। किन्ना क टाइम लग्या? हाँ थोड़ा लगा, पता नहीं लगा, नहीं लगा ही नहीं पता। पहली बारी इत्थे ही हॉस्पिटल च करवाया? मैं तो पहले भी इत्थे कराया पिछले साल। ठीक है ठीक है ठीक है, चलो ठीक है ठीक है। सो माता जी हुणा ने देखो अपनी जबानी दस्या कि इन्हां नूं कोई दुख तकलीफ जिहड़ी आ उह नहीं होई। चंद जिहड़ा आ मिंटां दे अंदर इन्हां दा ऑपरेशन उह कामयाब हो गया। अगे भी साडे नाल बीबियां भैणां बहुत दूर दूर तों चल के आईआं। पुछदे आं आपां इन्हां नूं कित्थों कित्थों आए आ। हाँ जी, शुगर तो नहीं आपको? शुगर की दवाई खाते हो वैसे? घर में दवाई खाते हो शुगर की? शुगर है? बोला ना। क्या नाम है? शुभांति। कहाँ से आयो? नोसी से। ठीक है, पहली बार आए हो यहाँ पे? हाँ। ऑपरेशन ठीक ठाक हो गया? हाँ हो गया ठीक ठाक। हाँ। ज्यादा दर्द तो नहीं हुआ? ना। ठीक है। हाँ। चलो मरीज जड़े आ नूसी तो आए आ ते दस दे आ के ज्यादा जड़ी तकलीफ नहीं हुई, होर भी साडे नाल देख सकते हैं जुड़े हुए हैं। कित्थों आए जी तुसी? चलमपुर तो आए आ। नाम की है तुहाडा? अवतार चंद। ठीक ठाक हो गया ऑपरेशन? हाँ जी। ज्यादा तकलीफ तो नहीं हुई? नहीं नहीं, तो तकलीफ नहीं हुई। ठीक है ठीक है। सो सलेमपुर तो आया है अंकल जी हुणी, और क्योंकि ऑपरेशन जिहड़े आ स्टार्ट हो गया लगातार, हुण जिहड़े आ मरीज चंद मिनट ही लगदे आ मरीजां नूं, और लगातार मरीज जिहड़े आ रहे आ बाहर, जिदा जिदा मरीजां दी वारी आई जांदी आ जाई जा रहे आ, और ऑपरेशन करवा के अखां दा जिहड़ा आ जिहनूं जिहनूं जिहड़ी जिहड़ी तकलीफ आ उह अपना सतगुरां दी अपार किरपा दे सदका अपना दुख कट के आ रहे आ बाहर। सो साडे नाल होर भी बीबियां भैणां कित्थों आए माता जी? जलंधर तो आए आ, ते एक साडे नाल इधर दो पेशेंट आ जिहड़े हैंडीकैप आ उन्हां नाल भी आपां गलबात करदे। हाँ जी, की नाम जी तुहाडा? जरनैल जी। कित्थों आए तुसीं? मकसूदां तों। पहली बार आए इत्थे हॉस्पिटल दे विच? पहली भैन जी, इत्थे रहे सारी उम्र। ठीक है जी, सेवादार आ डेरे दे? हां जी, इत्थे रहे सारी उम्र, पर जम्मे वे इधर ही आ। ठीक है ठीक है। पिंड साडा कानपुर आ पिछला। ठीक है जी। गोडिया तो रह गए।
चलो गोड्या का तो असं नहीं जो दुख लगा कर सकते पर अखा का जोड़ा आ वह मालक जोड़ा आ ऑपरेशन ता जल्दी जल्दी मैं घुलता रहा हाँ अच्छा तुम भलवानी करते हाँ जी तो फिर गोड्या की तकलीफ कि गोडे मेरे भैन उदा खराब हो गए जड़े मरीज देखो कोई किसी का कोई किता किसी का कोई हां की नाम माता जी मेरा नाम मनजीत है जी तुम कि आए मैं जलंधर आई हूं हरगोबिंद नगर बाईपास ਤੁਹਾਨੂੰ ਕੈਂਪ ਦੇ ਬਾਰੇ ਕਿੱਥੋਂ ਪਤਾ ਲੱਗਾ ਸਾਡੇ ਲਾਗੇ ਕੁੜੀ ਦੇ ਕੋਲ ਟੈਲੀਫੋਨ ਸੀਗਾ ਨੰਬਰ ਹਾਂਜੀ ਫਿਰ ਅਸੀਂ ਇੱਥੇ ਕੀਤਾ ਕਹਿੰਦੇ ਬਾਬਾ ਜੀ ਕਹਿੰਦੇ ਲੱਗਾ ਆ ਜਾਓ ਠੀਕ ਹੈ ਜੀ ਅਸੀਂ ਉਦੋਂ 2:30 ਵਜੇ ਆਏ ਫਿਰ 7 ਵਜੇ ਚਲ ਗਏ ਵਾਪਸ ਠੀਕ ਹੈ ਉਹਨਾਂ ਨੇ ਪਰਚੀ ਕਟਾਤੀ ਸੀਗੀ ਉਹਨਾਂ ਨੇ ਫਿਰ ਠੀਕ ਹੈ ਜੀ ਤੇ ਮੇਰੀ ਪਹਿਲਾਂ ਆਪਰੇਸ਼ਨ ਅੱਖ ਦਾ ਇੱਥੋਂ ਹੀ ਹੋਇਆ ਸੀਗਾ ਉਹ ਠੀਕ ਠਾਕ ਆ ਹਾਂਜੀ ਉਹ ਹੈ ਹੁਣ ਥੋੜੀ ਨਿਗਾਹ ਉਧਰਲੀ ਵੀ ਹੋਈ ਉਹ ਠੀਕ ਹੈ ਤੇ ਇਹ ਹੁਣ ਦੂਜਾ ਵੀ ਮੈਂ ਇੱਥੋਂ ਹੀ ਕਰਾਉਣਾ ਕਿੰਨਾ ਸਾਲ ਹੋ ਗਏ ਇਧਰਲੀ ਅੱਖ ਦਾ ਆਪਰੇਸ਼ਨ ਇਹ ਅੱਖ ਦਾ ਹੋ ਗਿਆ ਮੈਨੂੰ 4-5 ਸਾਲ ਹੋ ਗਏ ਕਰਾਇਆ ਸਫਾਈ ਹੋਣ ਵਾਲੀ ਹੋਣੀ ਆ ਹਾਂਜੀ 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 ਠੀਕ ਹੈ ਤੇ ਠੀਕ ਆ ਉਧਰ ਠੀਕ ਆ ਤੁਸੀਂ ਨਾਲ ਕੋਣ ਆਇਆ ਤੁਹਾਡੇ ਮੇਰੇ ਸਰਦਾਰ ਜੀ ਆਏ ਆ ਠੀਕ ਹੈ ਠੀਕ ਹੈ ਸਰਦਾਰ ਜੀ ਆਏ ਆ ਮਾਤਾ ਜੀ ਨੂੰ ਲੈਣ ਦੇਖੋ ਮਰੀਜ਼ ਜਿਹੜੇ ਆ ਕਿਸੇ ਦੇ ਭੈਣ ਆਏ ਆ ਕਿਸੇ ਦਾ ਭਰਾ ਆ ਕਿਸੇ ਦੇ ਕੋਈ ਫੈਮਿਲੀ ਮੈਂਬਰ ਉਹਨਾਂ ਨੂੰ ਲੈਣ ਆਏ ਆ ਗੱਲ ਕਰਦੇ ਬਜ਼ੁਰਗਾਂ ਨਾਲ ਕੀ ਨਾਮ ਹੈ ਜੀ ਆਪਣਾ ਕਿੱਥੋਂ ਆਏ ਤੁਸੀਂ ਨੰਗਲ ਸ਼ਾਮਾ ਜਲੰਧਰ ਨੰਗਲ ਸ਼ਾਮਾ ਤੋਂ ਪਹਿਲੀ ਵਾਰੀ ਆਏ ਜਾਂ ਪਹਿਲਾਂ ਵੀ ਕਰਵਾਇਆ ਮੈਂ ਪਹਿਲੀ ਵਾਰੀ ਆਇਆ ਪਹਿਲੀ ਵਾਰੀ ਆਏ ਆ ਤੇ ਕਿੱਦਾਂ ਦੀਆਂ ਲੱਗੀਆਂ ਹਸਪਤਾਲ ਦੀਆਂ ਸੁਵਿਧਾ ਨੇ ਬਹੁਤ ਸੋਹਣਾ ਜੀ ਸੰਤਾਂ ਨੂੰ ਆ ਕੇ ਮਿਲਦੇ ਰਹਿੰਦੇ ਆ ਇਹਨਾਂ ਬਹੁਤ ਖੁਸ਼ੀ ਆ ਇਹਨਾਂ ਦੇ ਜਿਹੜੇ ਸੇਵਾ ਕਰਦੇ ਆ ਲੰਗਰ ਪਾਣੀ ਮਿਲਿਆ ਟਾਈਮ ਹਾਂਜੀ ਲੰਗਰ ਮਿਲਿਆ ਜੀ ਜਿੱਦਾਂ ਆਪਰੇਸ਼ਨ ਤੁਹਾਡਾ ਹੁਣ ਸਵੇਰ ਦਾ ਮੈਡੀਕਲ ਹੋ ਰਿਹਾ ਕਿਤੇ ਤੁਹਾਡੀ ਕੋਈ ਫੀਸ ਤਾਂ ਨਹੀਂ ਲੱਗੀ ਕਿਤੇ ਕੋਈ ਪੈਸਾ ਤਾਂ ਨਹੀਂ ਲੱਗਾ ਕੋਈ ਫੀਸ ਨਹੀਂ ਲੱਗੀ ਫ੍ਰੀ ਹੋਇਆ ਸਾਰਾ ਹਾਂਜੀ ਫ੍ਰੀ ਠੀਕ ਹੈ ਠੀਕ ਹੈ ਸੋ ਅੰਕਲ ਜੀ ਹੁਣੀ ਨੰਗਲ ਸ਼ਾਮਾ ਤੋਂ ਅੱਗੇ ਮਾਤਾ ਜੀ ਨਾਲ ਗੱਲ ਕਰਦੇ ਕਿੱਥੋਂ ਹੈ ਮਾਤਾ ਜੀ ਆਬਾਦਪੁਰੇ ਆਬਾਦਪੁਰੇ ਤੋਂ ਤੇ ਕੀ ਨਾਮ ਹੈ ਤੁਹਾਡਾ ਪਿਆਰੀ ਪਿਆਰੀ ਤੇ ਤੁਹਾਨੂੰ ਕਿੱਥੋਂ ਪਤਾ ਲੱਗਾ ਕਿ ਕੈਂਪ ਆ ਇੱਥੇ ਅਸੀਂ ਪਰਿਉਂ ਵੀ ਆਏ ਸੀ ਪਰੇਸ਼ਨ ਨਹੀਂ ਫੇ ਹੋਇਆ ਠੀਕ ਹੈ ਲੇਟ ਹੋ ਗਏ ਹਾਂ ਲੇਟ ਹੋ ਗਏ ਲੇਟ ਹੋ ਗਏ ਤਾਂ ਹੁਣ ਅਸੀਂ ਆਏ ਤਾਂ ਫਿਰ ਤੁਸੀਂ 1 ਸਾਲ ਹੋ ਗਿਆ ਮਾਤਾ ਜੀ ਆਪਰੇਸ਼ਨ ਕਰਵਾਏ ਤਕਲੀਫ ਨੂੰ ਫਿਰ ਤੁਸੀਂ ਬਾਹਰੋਂ ਕਿਤੋਂ ਕਰਵਾ ਲੈਣਾ ਸੀਗਾ ਜਾਂ ਇੱਥੋਂ ਹੀ ਕਰਾਉਣਾ ਸੀ ਨਾ ਇੱਥੋਂ ਹੀ ਕਰਵਾਉਣਾ ਸੀਗਾ ਅੱਛਾ ਅੱਛਾ ਵੈਸੇ ਵੀ ਬਾਹਰ ਜਿਹੜਾ ਹੈ ਆਪਰੇਸ਼ਨ ਦਾ ਖਰ ਕਿਉਂਕਿ 1 ਸਾਲ ਤੋਂ ਤੁਸੀਂ ਕਿੰਨੇ ਕੁ ਸਾਲਾਂ ਤੋਂ ਜਿੱਦਾਂ ਅੱਖਾਂ ਤੋਂ ਘੱਟ ਦਿਸਦਾ ਹੈ ਥੋੜ੍ਹੇ ਹੀ ਸਾਲਾਂ ਤੋਂ ਘੱਟ ਮੋਹਰੇ ਜੋ ਉਹ ਆਉਂਦਾ ਬਹੁਤ ਧੁੰਦਲਾ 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 ਐਸ ਅੱਖ 'ਚ ਵੀ ਆਉਂਦਾ ਹੈ ਉਮਰ ਕਿੰਨੀ ਹੈ ਤੁਹਾਡੀ ਉਮਰ ਹੋਊਗੀ 50-60-70 ਸਾਲ ਠੀਕ ਹੈ ਠੀਕ ਹੈ ਉੱਦਾਂ ਜਿੱਦਾਂ ਹੁਣ ਤੁਸੀਂ ਮਾਤਾ ਜੀ ਸਵੇਰ ਦੇ ਇੱਥੇ ਤੁਹਾਡਾ ਮੈਡੀਕਲ ਹੋਇਆ ਚੈੱਕਅਪ ਹੋਇਆ ਔਰ ਤੁਹਾਡੇ ਕਿਸੇ ਡਾਕਟਰ ਨੇ ਜਾਂ ਕਿਸੇ ਸਟਾਫ ਨੇ ਤੁਹਾਡੇ ਕੋਲ ਕਿਸੇ ਸੇਵਾਦਾਰ ਨੇ ਕੋਈ ਪੈਸਾ ਤਾਂ ਨਹੀਂ ਲਿਆ ਨਾ ਕੁਛ ਨਹੀਂ ਲਿਆ ਲੰਗਰ ਪਾਣੀ ਮਿਲਿਆ ਬਹੁਤ ਮਿਲਿਆ ਠੀਕ ਹੈ ਕਿੱਦਾਂ ਦਾ ਲੱਗਾ ਫਿਰ ਸੰਤ ਮਹਾਂਪੁਰਸ਼ਾਂ ਦਾ ਹਸਪਤਾਲ ਉਹਨਾਂ ਦੀਆਂ ਸੇਵਾਵਾਂ ਬਹੁਤ ਵਧੀਆ ਲੱਗਾ ਧੰਨਵਾਦ ਜੀ ਬਹੁਤ ਬਹੁਤ ਹੋਰ ਵੀ ਸਾਡੇ ਬੀਬੀਆਂ ਭੈਣਾਂ ਸਾਡੇ ਅੰਕਲ ਜੀ ਹੁਣੀ ਹਾਂਜੀ ਕੀ ਨਾਮ ਅੰਕਲ ਜੀ ਦੇਵਰਾਜ ਮਾਹੀ ਕਿੱਥੋਂ ਆਏ ਤੁਸੀਂ ਰੰਧਾਵਾ ਮਸੰਦਾ ਤੋਂ ਠੀਕ ਹੈ ਅਤੇ ਕਿੱਦਾਂ ਆਪਰੇਸ਼ਨ ਪਹਿਲੀ ਵਾਰੀ ਕਰਾਉਣਾ ਜਾਂ ਪਹਿਲਾਂ ਵੀ ਹੋਇਆ ਠੀਕ ਹੈ ਠੀਕ ਹੈ ਹੋਰ ਬੀਬੀਆਂ ਜਿਹੜੀਆਂ ਆ ਅੱਜ ਜ਼ਿਆਦਾਤਰ ਜਿਹੜੀਆਂ ਆ ਆਪਣੀਆਂ ਲੇਡੀਜ਼ ਹੀ ਆ ਮੈਨੂੰ ਲੱਗਦਾ 2-3 ਹੀ ਸਾਡੇ ਜੈਂਟਸ ਆ ਵਿੱਚ ਬਾਕੀ ਸਾਰੀਆਂ ਲੇਡੀਜ਼ ਆ ਮਾਤਾ ਜੀ ਕੀ ਨਾਮ ਆ ਤੁਹਾਡਾ ਰਾਜ ਰਾਣੀ ਤੁਸੀਂ ਕਿੱਥੋਂ ਆਏ ਹੀਰਾਪੁਰ ਹੀਰਾਪੁਰ ਤੋਂ ਆਏ ਆ ਤੁਹਾਨੂੰ ਕਿੰਨਾ ਨੇ ਦੱਸਿਆ ਕੈਂਪ ਲੱਗਾ ਆ ਪਤਾ ਸਾਨੂੰ ਪਤਾ ਸੀ ਠੀਕ ਹੈ ਪਰੋਂ ਵੀ ਕਰਾਇਆ ਸੀ ਇੱਥੋਂ ਜਿਹੜੇ ਪਿਛਲੇ ਸਾਲ ਆਪਰੇਸ਼ਨ ਕਰਵਾਇਆ ਸੀ ਉਹ ਠੀਕ ਠਾਕ ਆ ਹੁਣ ਬਹੁਤ ਵਧੀਆ ਆ ਹਸਪਤਾਲ ਦਾ ਕਿੱਦਾਂ ਦੀਆਂ ਲੱਗੀਆਂ ਸੇਵਾਵਾਂ ਹਸਪਤਾਲ ਬਹੁਤ ਜੀ ਲੱਗਾ ਜੀ ਲੱਗ ਗਿਆ ਇੱਥੇ ਆ ਕੇ ਹੋਰ ਠੀਕ ਹੈ ਠੀਕ ਹੈ ਕੀ ਨਾਮ ਆ ਆਪਣਾ ਮਾਤਾ ਜੀ ਤਰਸੇਮ ਕੌਰ ਤੁਸੀਂ ਕਿੱਥੋਂ ਆਏ ਹੋ ਅਸੀਂ ਸੰਤੋਖਪੁਰੇ ਜਲੰਧਰੋਂ ਜਲੰਧਰ ਸੰਤੋਖਪੁਰੇ ਤੋਂ ਪਹਿਲਾਂ ਵੀ ਆਪਰੇਸ਼ਨ ਕਰਵਾਇਆ ਜਾਂ ਪਹਿਲੀ ਵਾਰੀ ਪਹਿਲੀ ਵਾਰੀ ਆਏ ਆ ਇੱਥੇ ਪੈਸੇ ਇੱਧਰਲੀ ਅੱਖ ਦਾ ਤਾਂ ਉੱਥੋਂ ਹੀ ਕਰਾਇਆ ਸੀ ਜਲੰਧਰ ਹੀ ਉੱਥੇ ਕਿੰਨੇ ਪੈਸੇ ਲੱਗੇ ਸੀ ਉੱਥੇ ਤਾਂ ਪੈਸੇ ਪ੍ਰਾਈਵੇਟ ਲੱਗਣੇ ਸੀਗੇ ਕਿੰਨੇ ਲੱਗੇ ਸੀ ਵੀ ਉਹ ਦੁੱਗਲ ਹਸਪਤਾਲ ਕਰਾਇਆ ਸੀ ਇੱਥੇ ਹੀ ਗਏ ਵਾ ਉਹ ਵੀ ਠੀਕ ਹੈ ਨਹੀਂ ਪੈਸੇ ਕਿੰਨੇ ਕੁ ਲੱਗੇ ਸੀ ਪੈਸੇ ਲੱਗੇ ਸੀ 17,000 ਰੁਪਈਆ ਇੱਕ ਅੱਖ ਦਾ ਹਾਂ ਠੀਕ ਹੈ ਠੀਕ ਹੈ ਇੱਥੇ ਤਾਂ ਨਹੀਂ ਕੋਈ ਪੈਸਾ ਲੱਗਾ ਇੱਥੇ ਤਾਂ ਗੁਰੂ ਘਰ ਹੈ ਇੱਥੋਂ ਤਾਂ ਪੈਸੇ ਗੁਰੂ 'ਚੋਂ ਲੈ ਕੇ ਜਾਈਦੇ ਦੇ ਕੇ ਨਹੀਂ ਜਾਈਦੇ ਇਹ ਤਾਂ ਬਖਸ਼ਿਸ਼ ਕਰਦੇ ਬਖਸ਼ਿਸ਼ ਕਰਦੇ ਕਿ ਮੈਨੂੰ ਹੈ ਨਾ ਹਾਰਟ ਦੀ ਬਿਮਾਰੀਆਂ 3 ਨਾੜਾਂ ਬਲੋਕ ਸੀਗੀਆਂ ਇਸ ਕਰਕੇ ਜਿਹੜਾ ਮੇਰੇ ਡਾਕਟਰ ਸੀਗਾ ਨਾ
ਉਹਨੇ ਸਲਾਹ ਦਿੱਤੀ ਕਿ ਉੱਥੋਂ ਕਰਾ ਲਓ, ਉੱਥੋਂ ਕਰਾ ਲਿਆ ਸੀ। ਐਤਕੀ ਮੈਂ ਕਿਹਾ ਗੁਰੂ ਘਰ 'ਚ ਕਰਾਉਣਾ, ਦੇਖੀ ਜਾਓ ਜਿੱਦਾਂ ਜੀ ਹੋਊਗੀ। ਠੀਕ ਹੈ, ਕਿਉਂਕਿ ਇੱਥੇ ਇਕੱਲਾ ਤੁਹਾਨੂੰ ਜਿਹੜੀ ਦਵਾਈ ਨਹੀਂ, ਨਾਲ ਦਵਾ ਵੀ ਮਿਲਣੀ, ਆਸ਼ੀਰਵਾਦ ਮਿਲ ਗਿਆ। ਆਸ਼ੀਰਵਾਦ ਲੈਣ ਆ ਗਏ ਹਾਂ, ਹੁਣ ਲੈਣ ਆ ਗਏ ਹਾਂ। ਸ਼ਾਇਦ ਮੇਰੀਆਂ ਨਾੜਾਂ ਬਲੌਕ ਹੋਈਆਂ ਵੀ ਚੱਲ ਪੈਣ। ਹਾਂਜੀ ਹਾਂਜੀ, ਚਲੋ ਅਰਦਾਸ ਕਰਦੇ ਹਾਂ। ਮਾਲਕ ਜਿਹੜਾ ਆ ਤੁਹਾਨੂੰ ਤੰਦਰੁਸਤੀ, ਸੰਤ ਮਹਾਂਪੁਰਸ਼ ਤੁਹਾਨੂੰ ਆਸ਼ੀਰਵਾਦ ਦੇਣ, ਤੰਦਰੁਸਤੀ ਬਖਸ਼ਣ। ਹਾਂਜੀ, ਕੀ ਨਾਮ ਆਪਣਾ ਮਾਤਾ ਜੀ? ਬਲਬੀਰੋ। ਕਿੱਥੋਂ ਆਏ ਤੁਸੀਂ? ਸੰਤੋਖਪੁਰੇ। ਤੁਸੀਂ ਵੀ ਸੰਤੋਖਪੁਰੇ ਤੋਂ ਆਏ ਆ? ਤੁਸੀਂ ਕਿੱਥੋਂ ਆਏ? ਤੁਸੀਂ ਸਾਰੇ ਸੰਤੋਖਪੁਰੇ ਤੋਂ ਆਏ? ਇਹ ਸਾਰੀਆਂ ਬੀਬੀਆਂ ਸੰਤੋਖਪੁਰੇ ਤੋਂ ਹੀ ਆ, ਆਜ਼ਾਦੀਆਂ ਲੇਡੀਜ਼ ਆਈਆਂ। ਦੇਖੋ ਮਰੀਜ਼ ਜਿਹੜੇ ਆ ਲੋਕਲ ਵੀ ਆ, ਦੂਰ ਦੂਰ ਤੋਂ ਵੀ ਆ, ਪਹੁੰਚੇ ਆ। ਕਿਸੇ ਨੂੰ ਅਖਬਾਰਾਂ ਤੋਂ ਪਤਾ ਲੱਗਿਆ, ਕਿਸੇ ਨੂੰ ਜਿਹੜਾ ਆ ਜਿਹੜੀਆਂ ਸੰਤਾਂ ਨੇ ਮਹਾਂਪੁਰਸ਼ਾਂ ਨੇ ਫਲੈਕਸਾਂ ਲਗਾਈਆਂ, ਐਡ ਕੀਤੀ, ਉੱਥੋਂ ਪਤਾ ਲੱਗਾ। ਕਿਸੇ ਦੇ ਗੁਆਂਢੀਆਂ ਨੇ ਦੱਸਿਆ, ਕਿਸੇ ਦੇ ਰਿਸ਼ਤੇਦਾਰਾਂ ਨੇ ਜਿਹੜਾ ਆ ਦੱਸਿਆ। ਦੂਰ ਦੂਰ ਤੋਂ ਮਰੀਜ਼ ਪਹੁੰਚੇ ਆ। ਸੋ ਅੱਗੇ ਵੀ ਆਪਾਂ ਜਿੱਦਾਂ ਜਿੱਦਾਂ ਮਰੀਜ਼ ਆਉਂਦੇ ਆ ਬਾਹਰ, ਆਪਾਂ ਤੁਹਾਡੇ ਨਾਲ ਉਹਨਾਂ ਨੂੰ ਮਿਲਾਉਂਦੇ ਹਾਂ ਅਤੇ ਮਿਲਦੇ ਹਾਂ ਥੋੜ੍ਹੇ ਸਮੇਂ ਤੱਕ। ਬਾਬੇ ਜੋੜੇ ਟੀਵੀ ਲਾਈਵ ਦੇਖ ਰਹੇ ਸਾਰੇ ਹੀ, ਜਿੰਨੀਆਂ ਵੀ ਸੰਗਤਾਂ ਲਾਈਵ ਦੇਖ ਰਹੀਆਂ, ਸਾਰਿਆਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਔਰ ਇੱਕ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ, ਤੁਸੀਂ ਜਿੱਥੋਂ ਜਿੱਥੋਂ ਵੀ ਦੇਸਾਂ ਪ੍ਰਦੇਸਾਂ ਦੀ ਧਰਤੀ ਤੋਂ ਜੁੜੇ ਹੋਏ ਹਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਔਰ ਆਪਣੀ ਜਿਹੜੀ ਫੀਡਬੈਕ ਸਾਨੂੰ ਜ਼ਰੂਰ ਦਿਆ ਕਰੋ, ਤਾਂ ਜੋ ਜੇ ਸਾਡੇ 'ਚ ਕੋਈ ਕਮੀ ਪੇਸ਼ੀ ਹੈ, ਅਸੀਂ ਉਸ ਨੂੰ ਜਿਹੜਾ ਅੱਗੇ ਆਉਣ ਵਾਲੀਆਂ ਵੀਡੀਓ ਦੇ ਵਿੱਚ ਸੁਧਾਰ ਕਰੀਏ। ਸੋ ਇਸ ਟਾਈਮ ਅਸੀਂ ਜੁੜੇ ਹੋਏ ਹਾਂ ਤੁਹਾਡੇ ਨਾਲ ਸੰਤ ਬਾਬਾ ਪ੍ਰੀਤਮ ਦਾਸ ਜੀ ਮੈਮੋਰੀਅਲ ਚੈਰੀਟੇਬਲ ਹੋਸਪਿਟਲ ਰਾਏਪੁਰ ਰਸੂਲਪੁਰ ਵਿਖੇ, ਜਿੱਥੇ ਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਅੱਖਾਂ ਦਾ ਜਿਹੜਾ ਫ੍ਰੀ ਕੈਂਪ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਚੱਲ ਰਿਹਾ ਆ। ਬੇਗਲ ਪਰਿਵਾਰ ਦੇ ਵੱਲੋਂ ਹਰ ਸਾਲ ਜਿਹੜਾ ਆ ਇਸ ਪਰਿਵਾਰ ਦੇ ਵੱਲੋਂ ਅਨੇਕਾਂ ਹੀ ਕੈਂਪ ਲਗਾਏ ਜਾਂਦੇ। ਪਿਛਲੇ ਲੰਬੇ ਸਮੇਂ ਤੋਂ ਜਿਹੜਾ ਬੇਗਲ ਪਰਿਵਾਰ ਆ, ਸਰਦਾਰ ਸੁੱਚਾ ਸਿੰਘ ਜੀ ਬੇਗਲ, ਮਾਤਾ ਅਮਰ ਕੌਰ ਜੀ ਬੇਗਲ, ਇਹਨਾਂ ਦਾ ਪੂਰਾ ਪਰਿਵਾਰ ਜਿਹੜਾ ਆ ਸੰਤ ਮਹਾਂਪੁਰਸ਼ਾਂ ਦੇ ਦਿੱਤੇ ਦੇਸ਼ਾਂ ਔਰ ਨਿਰਦੇਸ਼ਾਂ ਦੇ ਉੱਤੇ ਚੱਲਦੇ ਆ। ਜਿਸ ਤਰ੍ਹਾਂ ਮਹਾਂਪੁਰਸ਼ ਜੀ ਹੁਕਮ ਲਗਾਉਂਦੇ, ਉਸੇ ਤਰ੍ਹਾਂ ਇਹ ਪਰਿਵਾਰ ਆਪਣੀਆਂ ਸੇਵਾਵਾਂ ਪਿਛਲੇ ਲੰਬੇ ਸਮੇਂ ਤੋਂ ਬਹੁਤ ਅਰਸੇ ਤੋਂ ਨਿਭਾ ਰਹੇ ਆ। ਹੁਣ ਵੀ ਜਿਹੜੀ ਆਉਣ ਵਾਲੇ ਮਹੀਨੇ ਦੇ ਵਿੱਚ 24 ਮਾਰਚ ਨੂੰ ਇਹਨਾਂ ਦਾ ਜਿਹੜਾ ਇੱਕ ਹੋਰ ਅੱਖਾਂ ਦਾ ਕੈਂਪ ਲੱਗਣ ਜਾ ਰਿਹਾ ਆ ਨਕੋਦਰ ਦੇ, ਜਿਹੜਾ ਇਹਨਾਂ ਦਾ ਆਪਣਾ ਜੱਦੀ ਪਿੰਡ ਹੈ ਚੱਕ ਖੁਰਦ, ਉੱਥੇ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ 24 ਮਾਰਚ ਨੂੰ ਉਹ ਕੈਂਪ ਜਿਹੜਾ ਲੱਗਣ ਜਾ ਰਿਹਾ ਆ। ਸੋ ਆਓ ਆਪਾਂ ਗੱਲਬਾਤ ਕਰਦੇ ਹਾਂ ਸਰਦਾਰ ਸੁੱਚਾ ਸਿੰਘ ਜੀ ਬੇਗਲ ਦੇ ਨਾਲ ਅਤੇ ਮਾਤਾ ਅਮਰ ਕੌਰ ਜੀ ਬੇਗਲ ਦੇ ਨਾਲ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਦੇ ਹਾਂ ਕੁਛ ਸਿੱਖਣ ਨੂੰ ਜਿਹੜਾ ਆ, ਕਿਉਂਕਿ ਜ਼ਿੰਦਗੀ ਦਾ ਬਹੁਤ ਲੰਬਾ ਤਜ਼ਰਬਾ ਆ ਬਜ਼ੁਰਗਾਂ ਕੋਲ, ਕੁਛ ਸਿੱਖਣ ਨੂੰ ਕੁਛ ਨਾ ਕੁਛ ਜਿਹੜਾ ਆ ਇਹਨਾਂ ਦੇ ਕੋਲ ਸਾਨੂੰ ਸਿੱਖਣ ਨੂੰ ਜ਼ਰੂਰ ਮਿਲਦਾ ਰਹਿੰਦਾ। ਔਰ ਕਰਦੇ ਆ ਗੱਲਬਾਤ ਜੀ। ਹਾਂਜੀ, ਹੋਰ ਸੁਣਾਓ ਅੰਕਲ ਜੀ, ਕੀ ਹਾਲ ਚਾਲ ਹੈ? ਬਹੁਤ ਬਹੁਤ ਵਧੀਆ, ਬਹੁਤ ਸੋਹਣਾ, ਮਹਾਰਾਜ ਦੀ ਕਿਰਪਾ ਨਾਲ ਚੱਲੀ ਜਾਂਦਾ ਆ। ਅਤੇ ਸਾਨੂੰ ਜੋ ਸੇਵਾ ਮਿਲੀ ਆ ਇਹ ਮਹਾਂਪੁਰਸ਼ਾਂ ਦੀ ਨਸੀਹਤ ਨਾਲ ਸਾਰਾ ਸਭ ਚੱਲ ਰਹੀ ਹੈ। ਪਿਛਲੇ ਕਾਫੀ ਲੰਬੇ ਸਮੇਂ ਤੋਂ ਤੁਸੀਂ ਇਹ ਜਿਹੜੀਆਂ ਆ ਸੇਵਾਵਾਂ ਨਿਭਾ ਰਹੇ ਆ, ਕੈਂਪ ਲਗਾ ਰਹੇ, ਕਿੰਨਾ ਕੁ ਸਾਲ ਹੋ ਗਏ ਤੁਹਾਨੂੰ ਜਿਹੜਾ ਇਹ ਕੈਂਪ ਲਗਾਉਂਦੇ ਆ? 20 ਸਾਲ ਹੋ ਗਏ ਆ। 20 ਸਾਲ ਹੋ ਗਏ, ਔਰ ਸਾਲ ਦੇ ਵਿੱਚ ਕਿੰਨੇ ਕੈਂਪ ਲਗਾਉਂਦੇ ਤੁਸੀਂ? ਦੋ ਕੈਂਪ। ਹਾਂਜੀ ਠੀਕ ਹੈ। ਇੱਕ ਇੱਥੇ ਲੱਗਦਾ, ਇੱਕ ਆਪਣੇ ਪਿੰਡ ਲੱਗਦਾ ਆ। ਪਿੰਡ ਅਸੀਂ ਮਾਤਾ ਪਿਤਾ ਦੇ ਨਾਂ 'ਤੇ ਪਾਰਕ ਬਣਾਈ ਆ, ਉੱਥੇ ਇਹਨਾਂ ਮਹਾਂਪੁਰਸ਼ਾਂ ਨੇ ਕਿਹਾ ਸੀ ਫਿਰ ਉਹਨਾਂ ਦੇ ਨਾਂ 'ਤੇ ਕੈਂਪ ਲਾਇਆ ਕਰੋ, ਤਾਂ ਅਸੀਂ ਉਹਨਾਂ ਦੇ ਨਾਂ 'ਤੇ ਵੀ ਕੈਂਪ ਲੱਗਦੇ ਹਾਂ। ਸਾਲ ਦੇ ਵਿੱਚ 2 ਕੈਂਪ ਤੁਸੀਂ ਲਗਾਉਂਦੇ ਆ? ਠੀਕ ਹੈ। ਔਰ ਜਦੋਂ ਅੰਕਲ ਜੀ ਤੁਸੀਂ ਕੈਂਪ ਲਗਾਉਂਦੇ, ਤੁਸੀਂ ਦੇਖਦੇ ਹਾਂ ਬਹੁਤ ਸਾਰੇ ਲੋੜਵੰਦ ਪਰਿਵਾਰ, ਬਜ਼ੁਰਗ ਔਰ ਬਹੁਤ ਸਾਰੇ ਗਰੀਬ ਪਰਿਵਾਰ ਕਹਿ ਸਕਦੇ ਆ ਜਿਹੜੇ ਆਪਣਾ ਇਲਾਜ ਨਹੀਂ ਕਰਵਾਉਂਦੇ, ਕਰਵਾ ਨਹੀਂ ਸਕਦੇ ਬਾਹਰ, ਕਿਉਂਕਿ ਪ੍ਰਾਈਵੇਟ ਹੋਸਪਿਟਲਾਂ ਦੇ ਵਿੱਚ ਇਲਾਜ ਬਹੁਤ ਮਹਿੰਗਾ ਆ, ਅਤੇ ਆਪਣੇ ਆਪ ਨੂੰ ਕਿਸ ਤਰ੍ਹਾਂ ਦਾ ਇੱਕ ਮਹਿਸੂਸ ਹੁੰਦਾ ਆ ਜਦੋਂ ਦੇਖੀਦਾ ਸਵੇਰ ਨੂੰ ਮਰੀਜ਼ ਘਰ ਜਾਂਦੇ ਆ, ਦੁਆ ਕਰਦੇ ਤੁਹਾਡੇ ਲਈ, ਅਰਦਾਸ ਕਰਦੇ, ਉਸ ਵੇਲੇ ਜਿਹੜਾ ਕਿੱਦਾਂ ਦਾ ਮਹਿਸੂਸ ਹੁੰਦਾ? ਸਾਨੂੰ ਬਹੁਤ ਫੀਲਿੰਗ ਹੁੰਦੀ ਜਦੋਂ ਮਰੀਜ਼ ਸਾਰੇ ਖੁਸ਼ ਜਾਂਦੇ ਆ ਕਿ ਉਹਨਾਂ ਦੀ ਲੱਖਾਂ ਦੀ ਲੋਅ ਆ ਜਾਂਦੀ ਆ, ਅਤੇ ਉਹ ਫਿਰ ਅਸੀਸਾਂ ਦਿੰਦੇ ਆ ਵੀ ਇਸ ਤੋਂ ਵੀ ਵੱਧ ਤੁਹਾਨੂੰ ਸੇਵਾ ਕਰਨ ਦਾ ਮੌਕਾ ਮੰਗ ਦੇਵੇ। ਇਹ ਮਹਾਂਪੁਰਸ਼ਾਂ ਦੀ ਕਿਰਪਾ ਨਾਲ, ਗੁਰੂ ਨਾਨਕ ਜੀ ਦੀ ਕਿਰਪਾ ਨਾਲ ਅਸੀਂ ਇਹ ਕੈਂਪ ਲਾ ਰਹੇ ਹਾਂ, ਉਹ ਹੀ ਸਾਨੂੰ ਅਸੀਸਾਂ ਦਿੰਦੇ ਆ, ਉਹਨਾਂ ਦੀ ਬਰਕਤ ਆ, ਉਹਨਾਂ ਦੀ ਮਾਇਆ ਆ, ਸਾਡੀ ਮਾਇਆ ਕੋਈ ਨਹੀਂ, ਮੇਰਾ ਮੁਝਵੇਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਜੋ ਕਰ ਸੂਰਜ ਨਿਕਲਿਆ ਤਾਰੇ ਛਿਪੇ ਅੰਧੇਰ ਪਲੋਆ। ਇਹ ਜਿਹੜਾ ਕੈਂਪ ਹੈ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਹਰ ਸਾਲ ਜਿਹੜਾ ਆ ਲਗਾਇਆ ਜਾਂਦਾ ਆ, ਔਰ ਜਿੱਥੇ ਅਨੇਕ ਹੀ ਜਿਹੜੇ ਆ ਮਰੀਜ਼ ਬਹੁਤ ਦੂਰੋਂ ਦੂਰੋਂ ਆਉਂਦੇ ਆ ਔਰ ਆਪਣਾ ਇਲਾਜ ਕਰਵਾਉਂਦੇ ਆ, ਖਾਸ ਕਰਕੇ ਉਹ ਮਰੀਜ਼ ਜਿਹੜੇ ਬਾਹਰੋਂ ਪ੍ਰਾਈਵੇਟ ਹੋਸਪਿਟਲਾਂ ਦੇ ਵਿੱਚ ਆਪਣਾ ਇਲਾਜ ਨਹੀਂ ਕਰਵਾ ਸਕਦੇ। ਪਿੱਛੇ ਅਸੀਂ ਇੱਕ ਮਾਤਾ ਜੀ ਉਹਨਾਂ ਦੇ ਨਾਲ ਹੁਣੇ ਗੱਲਬਾਤ ਕਰਕੇ ਹਟੇ, ਅਸੀਂ ਉਹਨਾਂ ਨੂੰ
पूछा तो उन्होंने दसा कि उन्होंने एक अख का ऑपरेशन बाहरों प्राइवेट हॉस्पिटल तो करवाया से जिथे कि बहुत खर्चा होया उन्हों का और अफोर्ड भी नहीं कर सकते इस करके दूसरी अख का ऑपरेशन जोड़ा है इतों करवा आए हैं। सो माता जी के नाल गलबात करते हैं। माता जी की हाल चाल है तुहाडा? बहुत अच्छा जी, बहुत वधिया। सेहता किदा? ठीक ठाक है, बहुत वधिया। घर परिवार तुसी इत्थे आए हो, पिछों बच्चों का फोन आ जाता है? बिल्कुल, ओदा राजी बाजी पुछदे आ कि कैंप कदों लगना है, कि लाया। जिदा माता जी सानू अंकल जी उन्होंने दसा कि पिछले करीब 20 साल तो इन्होंने कैंप लगाया हुआ, तो तुसी फिर 20 साल तो लगातार इन्हां दे नाल आ रहे हो? सेवा अकाल पुरख ने संत निर्मल दास महाराज जी जेडी हरेक साल तुहाडे कोलों लैंदे आ सेवा। अखां गईआं जहां गईआं, बिल्कुल कद गए रा गया। हाँ जी, दंद गए स्वाद गया। अखा तो है तो सब कुछ ठीक है, अखा तो बिना कुछ नहीं है। एक बजुर्ग आया दिल्ली तो, एक पटड़े तो आए, वो दस इतों आए, एड्डी दूर पता लगे। कल असी कैंप च देखा सी एक आए सी हरियाणे तो, हिसार तो, अंबाले तो, कितने पटड़ा कितने अपने हजूर साहब इधर बहुत दूर दूर तो आते। तुहानूं तां फिर माता जी बहुत खुशी हुंदी होनी जो देखो तुसीं सेवावां करन इन्नी दूरों आउंदे आ। खुशी आ, संगतां नूं रोशनी मिलदी आ, बहुत बहुत जहान दसदा, बहुत खुशी। देखो कोई लंगर जिहड़ा आ कोई लगाउंदा, कोई किसी तरह का लंगर लगाउंदा, तुहाडे वल्लों जिहड़ा इस कैंप दे उत्ते अखां दी रोशनी का लंगर लगाया। हाँ जी, क्योंकि बच्चे जेड़ा या पूरा जिस तरह हुण अज तुसी ये कैंप दस रहे हैं कि पिछले 20 सालां तो लगातार लगा रहे हैं, अगे फिर तुहाडे बच्चे जेड़े इस कैंप नूं कंटिन्यू रखणगे, सेवावां निभाउणगे जिद्दां तुसी निभा रहे हो? आउगे अगले साल, आऊ जब पेंड लगना उदो आऊगा कक्क। जो अनकोदर 24 मार्च नू लगना उत्थे आउणगे तुहाडे बच्चे? ठीक है, ठीक है। बच्चे काम करदे आ, टाइम है नहीं उहनां कोल। बाहर दी जिंदगी जिहड़ी बहुत बिजी आ, ते जदों माता जी हुण तुसीं बाहर इन्ने लंबे समय बाद इत्थे आउंदे आ, ते बाहर दी जिंदगी ते इधरली जिंदगी च फर्क किद्दां किन्ना क लगदा? बहुत फर्क आ, उधर बहुत वधिया आ। काफी लंबा समा हो गया या? साडे बच्चे उधर जम्मे, उधर पले, ब्याहे, बच्चे वाले आ, पोते दोते वाले आ, तुसी पोते वाले आ, जे सुखना पोते वाले आ, पड़ोतियां वाले। ये देखो जिन्नियां मातावां जिन्नियां भैणां जिन्ने लोड़वंद परिवार आउंदे, ये उन्हां दीआं दुआवां जिन्हां दा असर है। बिल्कुल जी, बहुत सीसां दिंदे जिन्हें अखां मिलदियां आ, बहुत सीसां दिंदे। ओही असीसां जिहड़ियां आ तंदरुस्ती मिलदी आ तुहानूं, महाराज बल बख्शदा आ, सानूं खुशी हुंदी बड़ी खुशी हुंदी। सो बहुत बहुत धन्यवाद अंकल जी दे नाल गलबात करते हैं। अंकल जी पिछले लंबे समय तो तुसीं ये जिहड़ा कैंप लगा रहे हो, अगे जिहड़े तुहाडे परिवारक मैंबर तुहाडे बच्चे जिहड़े ओह वी इस कैंप नूं इसे तरह जिहड़ा कंटिन्यू रखणगे? ओह बेटा उहनां ते मनसर आ, वैसे बच्चे चंगे आ। हाँ जी, ते अपने कम्मां कारां दा देखदे ने काम कार किद्दां दे आ। हाँ जी, ते जिहड़ा छोटा साडा गुरमीत सिंह लड़का ओह आउंदा आ, ते ओह हुण मार्च विच उहनां आउणा आ, वो नाल उत्थे लवाऊगा, क्यों बच्चों के कामों से मुनसर होंगे कि काम करते की नहीं करते। क्योंकि असी अंकल जी पिछे साढ़े एक मरीज आ माता जी, बहुत सारे मरीज इदा दे जेडे उन्होंने हर साल उड़ीक रही है इस कैंप की। देखो जो पहला दिन होंगे या किस तरह ठाठा मारदा कट्ठ जिहड़ा आ मरीजों का होंगे, किन्ने दूरों दूरों मरीज आते कितना कि लोगों इस आले दुआले एरिए सारे पता आ कि इस महीने के संत बाबा प्रीतम दास महाराज जी के हस्पताल विखे कैंप लगता है।
ਆ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਅੱਗੇ ਜਿਹੜੀਆਂ ਇਹ ਸੇਵਾਵਾਂ ਇਸੇ ਤਰ੍ਹਾਂ ਕੰਟੀਨਿਊ ਰਹਿਣ ਤਾਂ ਜੋ ਜਿਹੜੇ ਲੋੜਵੰਦ ਪਰਿਵਾਰ ਆ ਉਹ ਵਿਚਾਰੇ ਉਡੀਕਦੇ ਰਹਿੰਦੇ। ਮਾਤਾ ਜੀ ਨੇ ਦੱਸਿਆ ਕਿ ਮੈਨੂੰ 1 ਸਾਲ ਤੋਂ ਤਕਲੀਫ ਸੀ ਪਰ ਮੈਂ ਬਾਹਰੋਂ ਇਲਾਜ ਨਹੀਂ ਕਰਵਾ ਸਕੀ ਔਰ ਇਹ ਕੈਂਪ ਜਿਹੜਾ ਆ ਇੱਥੋਂ ਹੀ ਕਰਵਾਉਣਾ ਸੀਗਾ ਇਲਾਜ। ਬਹੁਤ ਹੀ ਇੱਦਾਂ ਹੀ ਆ ਹੁਣ ਸਾਡੇ ਚੱਕ ਖੁਰਦ ਵੀ ਆ ਜਿਹੜੇ ਉੱਥੇ ਲੱਗਦੇ ਹੋਰ ਵੀ ਉੱਥੇ ਲੱਗਦੇ ਕੈਂਪ ਲਾਗੇ ਲਾਗੇ ਉਹ ਕਹਿੰਦੇ ਅਸੀਂ ਇੱਥੇ ਹੀ ਕਰਵਾਉਣਾ ਆ ਇੱਥੇ ਵਧੀਆ ਹੁੰਦਾ ਆ ਸੇਵਾ ਸੋਹਣੀ ਮਿਲਦੀ ਆ ਹਰ ਇੱਕ ਚੀਜ਼ ਮਿਲਦੀ ਆ ਇਸ ਕਰਕੇ ਇੱਥੇ ਕਰਵਾਉਣਾ ਆ। ਅਸੀਂ ਇਹ ਬੱਚਿਆਂ ਦੇ ਮਰਸਾ ਬੱਚਿਆਂ ਨੂੰ ਇਹ ਕਹੀਦਾ ਆ ਇਹੀ ਕਹਿੰਦੇ ਬੱਚਿਆਂ ਨੂੰ ਮਹਾਰਾਜ ਸਮਤ ਬਖਸ਼ੇ ਉਹ ਇੱਦਾਂ ਕਰ ਚੱਲਦੇ ਰਹਿਣ ਉਹ ਵੀ ਇਸੇ ਤਰ੍ਹਾਂ ਇਹ ਚੱਲਦੇ ਰਹਿਣ ਲਾਈ ਜਾਣ ਇਹ ਮਾਇਆ ਜਿਹੜੀ ਪੁੱਤ ਜਮ੍ਹਾਂ ਹੋ ਜਾਏ ਤਾਂ ਇਹ ਖਰਾਬ ਹੁੰਦੀ ਹੈ ਜਿੱਦਾਂ ਖੂਹ ਦਾ ਪਾਣੀ ਜਿਹੜਾ ਨਾ ਉਹ ਚੱਲਦਾ ਰਹੇ ਚੰਗਾ ਆ ਛੱਪੜ ਦਾ ਪਾਣੀ ਹੁਣ ਵੱਖਰਾ ਹੋ ਜਾਂਦਾ ਗੰਦਾ ਹੋ ਜਾਂਦਾ ਇਸ ਕਰਕੇ ਇਹ ਮਾਇਆ ਚੱਲਦੀ ਆਦਮੀ ਚੱਲਦੀ ਰਹੇ ਤਾਂ ਚੰਗੀ ਹੈ। ਜਿੱਦਾਂ ਤੁਸੀਂ ਪੂਰਾ ਸਾਲ ਆਪਣੀ ਕਿਰਤ ਕਮਾਈ ਦੇ ਵਿੱਚੋਂ 1-1 ਰੁਪਈਆ ਜੋੜਦੇ ਆ ਔਰ ਉਸ 1-1 ਪੈਸੇ ਨੇ 1-1 ਪੌਂਡ ਨਾਲ ਜੋੜ ਕੇ ਔਰ ਫਿਰ ਉਹ ਇਕੱਠੇ ਕਰਕੇ ਇੱਥੇ ਜਿਹੜੀ ਆ ਕਿਉਂਕਿ ਖਰਚਾ ਵੀ ਅੰਕਲ ਜੀ ਬਹੁਤ ਜ਼ਿਆਦਾ ਹੋ ਜਾਂਦਾ ਹੈ। ਅਜੇ ਵੀ ਕੰਮ ਕਰਦਾ ਮੈਂ ਨਾਲ ਬੱਚਿਆਂ ਦੇ ਕੰਮ ਕਰ ਰਹਾ ਹੁੰਦਾ ਨਾਲ ਬਿਲਕੁਲ ਮੇਰੀ ਉਮਰ 86 ਹੋ ਗਈ ਹੈ ਪਰ ਇਹ ਕੰਮ ਕਰਦੇ ਬੱਚੇ ਕਹਿੰਦੇ ਤੇ ਘਰ ਬੈਠੋ ਮੈਂ ਰਿਟਾਇਰ ਹੋਇਆ ਹਾਂ ਪਰ ਨਾਲ ਬੱਚਿਆਂ ਦੀ ਦੁਕਾਨ 'ਚ ਜੇ ਕੰਮ ਕਰਾਈਦਾ ਵਿੱਚ ਮਾਇਆ ਇੱਥੇ ਲੱਗਦੀ ਰਹੇ ਜਿਹੜੀ ਕਿਉਂਕਿ ਅੰਕਲ ਜੀ ਤੁਸੀਂ ਇਹ ਜਿਹੜਾ ਕੈਂਪ ਸਮਰਪਿਤ ਕੀਤਾ ਹੈ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਜਿਨ੍ਹਾਂ ਨੇ ਸਾਨੂੰ ਕਿਰਤ ਕਰਨ ਦਾ ਬਲ ਬਖਸ਼ਿਆ ਜਿਨ੍ਹਾਂ ਨੇ ਸਾਨੂੰ ਕਿਰਤ ਕਰਨ ਦਾ ਜਿਹੜਾ ਆ ਇੱਕ ਸੁਨੇਹਾ ਦਿੱਤਾ ਆ ਉਹੀ ਜੇ ਅਸੀਂ ਆਪਣੇ 'ਤੇ ਲਾਗੂ ਕਰਾਂਗੇ ਫਿਰ ਅਸੀਂ ਦੂਸਰੇ ਨੂੰ ਦੱਸ ਸਕਦੇ ਸਮਝਾ ਸਕਦੇ ਹਾਂ। ਆਪਣੀ ਕਿਰਤ ਕਮਾਈ 'ਚੋਂ ਕੱਢੋ ਤੁਸੀਂ ਕੱਢੋ ਜ਼ਬਾਨ ਦੇ ਕੱਢੋ ਇਹ ਨਾ ਵੀ ਦੁਨੀਆਂ ਦੇ ਮਸਰ ਹੋ ਕੇ ਨਹੀਂ ਆ ਨਹੀਂ ਕਿਰਤ ਕਰੋ ਕਿਰਤ ਦੇ ਵਿੱਚੋਂ ਕੱਢ ਕੇ ਸੰਬੰਧ ਲਓ ਮਾਲਕ ਹੋ ਦਿੰਦਾ ਆ ਹਾਂ। ਬਹੁਤ ਸਾਰੇ ਅੰਕਲ ਜੀ ਪਰਿਵਾਰ ਆਪਾਂ ਇੱਦਾਂ ਦੇ ਦੇਖੀਦੇ ਆ ਬਜ਼ੁਰਗ ਜਿਹੜੇ ਜਿਨ੍ਹਾਂ ਦੇ ਬਾਣੀ ਆਉਂਦੀ ਹੈ ਵੀ ਮਾਨਵ ਕੀ ਟੇ ਬਿਰਥੀ ਸਭ ਜਾਣ ਦੇਵਲ ਕੋ ਇੱਕ ਭਗਵਾਨ ਇੱਕੋ ਮਾਲਕ ਹੀ ਦੇਣ ਵਾਲਾ ਉਹ ਦਿੰਦਾ ਆ ਉਹ ਦੇਖਦਾ ਵੀ ਕਿੱਥੇ ਲੱਗਦਾ ਇਸ ਕਰਕੇ ਉਹਨੂੰ ਕਦੀ ਕਮੀ ਨਹੀਂ ਆਉਣ ਦਿੱਤੀ ਕਦੀ ਤੋੜ ਨਹੀਂ ਆਉਣ ਦਿੱਤੀ। ਉੱਥੇ ਵੀ ਅਸੀਂ ਮਹਾਂਪੁਰਸ਼ਾਂ ਦੀ ਸੰਗਤ ਕਰਦੇ ਹਾਂ ਇੱਥੇ ਮਹਾਂਪੁਰਸ਼ ਸੰਗਤ ਕਰਦੇ ਹਾਂ ਮਹਾਂਪੁਰਸ਼ ਸਾਡੇ ਨਾਲ ਆ ਸਵੇਰੇ ਸਾਨੂੰ ਚੰਗੀ ਸੰਗਤ ਬਾਰੇ ਚੰਗੇ ਸੁਨੇਹਾ ਪਹੁੰਚਾਉਂਦੇ ਆ। ਸੋ ਬਹੁਤ ਬਹੁਤ ਧੰਨਵਾਦ ਕਿਉਂਕਿ ਇਹ ਕੈਂਪ ਜਿਹੜਾ ਆ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਹੁੰਦਾ। ਅੰਕਲ ਜੀ ਹੁਣੀ ਦੱਸਿਆ ਕਿ 82 ਸਾਲ ਦੀ ਇਹਨਾਂ ਦੀ ਉਮਰ ਹੋ ਗਈ ਆ 86 ਸਾਲ ਦੀ ਉਮਰ ਹੋ ਗਈ ਆ ਅੰਕਲ ਜੀ ਹੁਣਾਂ ਦੀ ਅਤੇ 86 ਸਾਲ ਦੀ ਉਮਰ ਦੇ ਵਿੱਚ ਵੀ ਜਿਹੜਾ ਆ ਇਹ ਕਿਰਤ ਕਰਦੇ ਆ ਆਪਣਾ 1-1 ਜਿਹੜਾ ਆ ਪੈਸਾ 1-1 ਰੁਪਈਆ ਜੋੜ ਕੇ ਇਹ ਇਹ ਕੈਂਪ ਜਿਹੜਾ ਆ ਲਗਾਉਂਦੇ ਔਰ ਅਸੀਂ ਅਕਾਲ ਪੁਰਖ ਦੇ ਅੱਗੇ ਸੰਤ ਬਾਬਾ ਪ੍ਰੀਤਮ ਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਕਰਦੇ ਹਾਂ ਕਿ ਜਿਸ ਤਰ੍ਹਾਂ ਪਿਛਲੇ 20 ਸਾਲ ਤੋਂ ਅੰਕਲ ਜੀ ਹੁਣੀ ਇਹ ਸੇਵਾਵਾਂ ਲਗਾਤਾਰ ਨਿਭਾ ਰਹੇ ਆ ਇਹ ਜਿਹੜੀਆਂ ਸੇਵਾਵਾਂ ਅੰਕਲ ਹੁਣੀ ਆਪਣੇ ਵੱਲੋਂ ਪੂਰੇ ਤਨ ਮਨ ਅਤੇ ਧਨ ਦੇ ਨਾਲ ਕਰ ਰਹੇ ਆ ਇਸੇ ਤਰ੍ਹਾਂ ਸਤਿਗੁਰੂ ਪ੍ਰੀਤਮ ਦਾਸ ਮਹਾਰਾਜ ਜੀ ਇਹਨਾਂ ਦੇ ਬੱਚਿਆਂ 'ਤੇ ਆਪਣਾ ਮਿਹਰ ਭਰਿਆ ਹੱਥ ਰੱਖੇ ਅਤੇ ਇਹਨਾਂ ਦੇ ਬੱਚੇ ਵੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੈਂਪ ਜਿਹੜੇ ਇਸੇ ਤਰ੍ਹਾਂ ਲਗਾਤਾਰ ਕੰਟੀਨਿਊ ਰੱਖਣ ਤਾਂ ਜੋ ਇਲਾਕੇ ਦੀਆਂ ਜਿਹੜੀਆਂ ਸੰਗਤਾਂ ਆ ਲੋੜਵੰਦ ਪਰਿਵਾਰ ਆ ਜਿਨ੍ਹਾਂ ਦਾ ਇੱਥੇ ਆਉਂਦੇ ਆ ਵਿਸ਼ਵਾਸ ਬਣਿਆ ਹੋਇਆ ਆ ਜਿਨ੍ਹਾਂ ਨੂੰ ਇੱਕ ਉਮੀਦ ਹੁੰਦੀ ਆ ਕਿ ਨਵੰਬਰ ਦੇ ਮਹੀਨੇ ਕੈਂਪ ਲੱਗਣਾ ਆ ਔਰ ਉਹ ਉਡੀਕ ਕਰਦੇ ਆ ਕਿ ਇਹ ਕੈਂਪ ਲੱਗੂਗਾ ਕਰ ਰਹੇ ਆ। ਦੇਖੋ ਅੰਕਲ ਹੁਣੀ ਉੱਥੇ ਇੰਗਲੈਂਡ ਦੀ ਧਰਤੀ 'ਤੇ ਬੈਠੇ ਆ ਅਤੇ ਸੰਗਤਾਂ ਇੱਥੇ ਆ ਸੰਗਤਾਂ ਨੂੰ ਮਿਲਾਉਣ ਵਾਲੀਆਂ ਅੰਕਲ ਜੀ ਹੁਣਾਂ ਦੇ ਨਾਲ ਸਾਡੇ ਜਿਹੜੇ ਸੰਤ ਮਹਾਂਪੁਰਸ਼ ਸਤਿਗੁਰੂ ਨਿਰਮਲ ਦਾਸ ਮਹਾਰਾਜ ਜੀ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਪੰਜਾਬ ਪ੍ਰਧਾਨ ਜਿਨ੍ਹਾਂ ਦੀ ਦੇਖ ਰੇਖ ਹੇਠ ਸਾਰਾ ਜਿਹੜਾ ਇਹ ਕੈਂਪ ਲਗਾਇਆ ਜਾਂਦਾ ਆ ਜਿੱਥੇ ਇਕੱਲੀ ਦੁਆ ਨਹੀਂ ਜਿੱਥੇ ਦੁਆ ਵੀ ਦਿੱਤੀ ਜਾਂਦੀ ਹੈ ਅਰਦਾਸ ਬੇਨਤੀ ਵੀ ਕੀਤੀ ਜਾਂਦੀ ਹੈ ਔਰ ਜਿੱਥੇ ਸੰਗਤਾਂ ਦੇ ਲੰਗਰਾਂ ਦਾ ਵੀ ਵਿਸ਼ੇਸ਼ ਜਿਹੜਾ ਆ ਧਿਆਨ ਰੱਖਿਆ ਜਾਂਦਾ ਆ। ਸੰਤ ਮਹਾਂਪੁਰਸ਼ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਦੋਂ ਤੱਕ ਆਪਰੇਸ਼ਨ ਹੁੰਦੇ ਆ ਮਰੀਜ਼ਾਂ ਦੇ ਨਾਲ ਰਹਿੰਦੇ ਆ ਔਰ ਆਪਣਾ ਇਕੱਲਾ ਚੈੱਕਅਪ ਜਿਹੜਾ ਆ ਮਰੀਜ਼ ਕਰਦੇ ਆ ਡਾਕਟਰ ਸਾਹਿਬਾਨਾਂ ਦੀ ਟੀਮ ਕਰਦੀ ਆ। ਸੰਤ ਮਹਾਂਪੁਰਸ਼ ਜਿਹੜਾ ਬਕਾਇਦਾ ਇਕੱਲੇ ਕਾਰਡ ਦੇ ਉੱਤੇ ਆਪਣੇ ਸਿਗਨੇਚਰ ਕਰਦੇ ਆ। ਅਸੀਂ ਆਸ ਕਰਦੇ ਹਾਂ ਉਮੀਦ ਕਰਦੇ ਹਾਂ ਔਰ ਅਰਦਾਸ ਵੀ ਕਰਦੇ ਹਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਕਿ ਇਸ ਕੈਂਪ ਨੂੰ ਜਿਹੜਾ ਆ ਆਉਣ ਵਾਲੇ ਜਿਹੜੇ ਆ ਲੰਬੇ ਅਰਸੇ ਤੱਕ ਜਦੋਂ ਤੱਕ ਦੁਨੀਆ ਆ ਜਦੋਂ ਤੱਕ ਇਹ ਸਵਾਸ ਆ ਇਸੇ ਤਰ੍ਹਾਂ ਇਸ ਕੈਂਪ ਨੂੰ ਜਿਹੜਾ ਆ ਉਹ ਲਗਾਤਾਰ ਇਹ ਸੇਵਾਵਾਂ ਨਿਭਾਉਂਦਾ ਰਹੇ। ਬੇਗਲ ਪਰਿਵਾਰ ਇੱਕ ਵਾਰ ਬੇਗਲ ਪਰਿਵਾਰ ਦੇ ਲਈ ਤੁਸੀਂ ਵੀ ਸਾਰੇ ਜਣੇ ਵਿਦੇਸ਼ਾਂ ਦੀ ਧਰਤੀ 'ਤੇ ਬੈਠ ਕੇ ਜਿੱਥੋਂ ਸਾਡਾ ਦੇਖ ਰਹੇ ਬਾਬੇ ਜੋੜਾ ਟੀ ਵੀ ਲਾਈ ਅਰਦਾਸ ਜ਼ਰੂਰ ਕਰਿਓ ਕਿਉਂਕਿ ਅਰਦਾਸ
अरदास दे विच बहुत ज़्यादा ताकत हुंदी है। और तुहाडी कीती हुई एक अरदास बेनती, तुहाडा कीता होया एक शेयर जिहड़ा आ इह किसी लोड़वंद की मदद कर सकदा। सो बहुत बहुत धन्नवाद, तुसीं साडे चैनल दे नाल बने रहना। जय गुरदेव, धन गुरदेव, जय भीम, जय भारत, वाहिगुरू जी का खालसा, श्री वाहिगुरू जी की फतेह। ਬਾਬੇ ਜੋੜੇ ਟੀ ਵੀ ਦੇਖ ਰਹੇ ਸਾਰੀਆਂ ਸੰਗਤਾਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ ਜੀ। ਜਿੱਦਾਂ ਕਿ ਤੁਹਾਨੂੰ ਪਤਾ ਆ ਕਿ ਆਪਰੇਸ਼ਨ ਜਿਹੜੇ ਲਗਾਤਾਰ ਹੋ ਰਹੇ ਆ, ਅੰਦਰ ਵੀ ਆਪਰੇਸ਼ਨ ਥੀਏਟਰ ਦੇ ਅਸੀਂ ਮਰੀਜ਼ਾਂ ਦੇ ਨਾਲ ਤੁਹਾਨੂੰ ਮਿਲਾਇਆ। ਜਿਹੜੇ ਮਰੀਜ਼ ਹਲੇ ਲਾਈਨ ਦੇ ਵਿੱਚ ਬੈਠੇ ਜਿਨ੍ਹਾਂ ਦੀ ਵਾਰੀ ਨਹੀਂ ਆ, ਉਹਨਾਂ ਨਾਲ ਵੀ ਤੁਹਾਡੀ ਮੁਲਾਕਾਤ ਕਰਵਾਈ। ਜਿਹੜੇ ਆਪਰੇਸ਼ਨ ਕਰਵਾ ਕੇ ਬਾਹਰ ਆ ਰਹੇ ਆ, ਉਹਨਾਂ ਨੇ ਵੀ ਆਪਣਾ ਤਜਰਬਾ ਸਾਡੇ ਨਾਲ ਸ਼ੇਅਰ ਕੀਤਾ। ਆਓ ਆਪਾਂ ਮਾਤਾ ਜੀ ਦੇ ਨਾਲ ਗੱਲ ਕਰਦੇ। ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ? ਪ੍ਰਦੀਪ ਕੌਰ। ਕਿੱਥੋਂ ਆਏ ਤੁਸੀਂ? ਸਰ ਮਰਤਪੁਰ ਤੋਂ। ਪਹਿਲੀ ਵਾਰੀ ਆਏ ਜਾਂ ਪਹਿਲਾਂ ਵੀ ਆਪਰੇਸ਼ਨ ਹੋਇਆ ਆ? ਨਹੀਂ, ਪਹਿਲੀ ਵਾਰੀ ਆਏ ਆ ਇੱਥੇ ਹਸਪਤਾਲ, ਪਹਿਲੀ ਵਾਰੀ ਆਏ। ਹਾਂਜੀ ਹਾਂਜੀ। ਕਿੱਦਾਂ ਦੀਆਂ ਲੱਗੀਆਂ ਸੇਵਾਵਾਂ? ਠੀਕ ਲੱਗੀਆਂ, ਬਹੁਤ ਵਧੀਆ ਲੱਗੀਆਂ। ਤੇ ਕਿਸੇ ਨੇ ਕੋਈ ਤੁਹਾਡੇ ਕੋਲ ਪੈਸਾ ਤਾਂ ਨਹੀਂ ਲਿਆ? ਨਹੀਂ ਜੀ, ਨਹੀਂ ਕੋਈ ਪੈਸਾ ਨਹੀਂ ਲਿਆ। ਅੰਦਰ ਜਦੋਂ ਆਪਰੇਸ਼ਨ ਕੀਤਾ ਕਿੰਨਾ ਕੁ ਸਮਾਂ ਲੱਗਾ ਤੁਹਾਨੂੰ? 5 ਮਿੰਟ ਲੱਗੇ ਆ ਸਾਰੇ। ਦੁੱਖ ਤਾਂ ਨਹੀਂ ਲੱਗਾ? ਨਹੀਂ, ਦੁੱਖ ਨਹੀਂ ਲੱਗਾ। ਠੀਕ ਹੈ, ਹੁਣ ਮਤਲਬ ਆਪਰੇਸ਼ਨ ਤੁਹਾਡਾ ਬਿਲਕੁਲ ਠੀਕ ਠਾਕ ਹੋ ਗਿਆ ਆ? ਬਿਲਕੁਲ ਹੋ ਗਿਆ। ਠੀਕ ਹੈ, ਦਵਾਈਆਂ ਵੀ ਮਿਲੀਆਂ ਨਾਲ ਤੁਹਾਨੂੰ? ਦਵਾਈਆਂ ਵੀ ਨਾਲ ਮਿਲੀਆਂ, ਫ੍ਰੀ। ਦਾਰੂ ਵੀ ਮਿਲਿਆ? ਹਾਂਜੀ, ਸਭ ਕੁਝ ਮਿਲਿਆ। ਠੀਕ ਹੈ ਠੀਕ ਹੈ। ਉਮਰ ਕਿੰਨੀ ਹੈ ਆਪਣੀ ਮਾਤਾ ਜੀ? ਆਪਣੀ 64 ਸਾਲ ਦੀ ਹੈ। 64 ਸਾਲ। ਤੇ ਤੁਹਾਨੂੰ ਇਸ ਕੈਂਪ ਬਾਰੇ ਕਿੱਥੋਂ ਪਤਾ ਲੱਗਾ ਸੀ? ਸਾਨੂੰ ਅਸੀਂ ਦੱਸਿਆ ਸੀ ਕਿਸੇ ਨੇ ਵੀ ਕੈਂਪ। ਹਾਂਜੀ ਠੀਕ ਹੈ ਠੀਕ ਹੈ ਠੀਕ ਹੈ। ਸੋ ਮਾਤਾ ਜੀ ਦੀ ਉਮਰ 64 ਸਾਲ ਆ। ਦੇਖੋ ਹੋਰ ਵੀ ਸਾਡੇ ਨਾਲ ਮਾਤਾਵਾਂ, ਭੈਣਾਂ, ਬੀਬੀਆਂ ਪਹੁੰਚੀਆਂ ਹੋਈਆਂ। ਹਾਂਜੀ, ਕੀ ਹਾਲ ਚਾਲ ਆ ਮਾਤਾ ਜੀ? ਠੀਕ ਆ। ਕਿੱਥੋਂ ਆਏ ਤੁਸੀਂ? ਅਸੀਂ ਇੱਥੇ ਹੀ ਆਈ ਆ। ਕਿੱਥੋਂ ਆਏ? ਸਮਾਤਪੁਰੋਂ ਹੀ। ਉਮਰ ਕਿੰਨੀ ਆ ਤੁਹਾਡੀ? ਮੇਰੀ ਤਾਂ ਹੋ ਗਈ 68 ਸਾਲ ਦੀ। 68 ਸਾਲ ਦੀ ਉਮਰ ਹੋ ਗਈ ਆ। ਜਦੋਂ ਅੰਦਰ ਆਪਰੇਸ਼ਨ ਕੀਤਾ, ਜ਼ਿਆਦਾ ਤਕਲੀਫ ਤਾਂ ਨਹੀਂ ਹੋਈ? ਨਹੀਂ, ਤਕਲੀਫ ਨਹੀਂ ਹੋਈ। ਨਹੀਂ ਹੋਈ ਤਕਲੀਫ? ਨਾ, ਟਾਈਮ। ਕਿੰਨਾ ਕੁ ਲੱਗਾ ਟਾਈਮ? ਨਹੀਂ ਲੱਗਾ। ਲੱਗਾ ਨਹੀਂ ਟਾਈਮ? ਟਾਈਮ ਕਿੱਥੇ ਲੱਗਾ? ਪਤਾ ਨਹੀਂ ਲੱਗਾ ਕਦੋਂ ਹੋ ਗਿਆ। ਠੀਕ ਹੈ ਜੀ, ਠੀਕ ਹੈ। ਦੇਖੋ ਇਸ ਉਮਰ ਦੇ ਵਿੱਚ ਜਿਹੜਾ ਆ ਅੱਖਾਂ ਦੀ ਜਿਨ੍ਹਾਂ ਨੂੰ ਤਕਲੀਫ ਆ, ਜਿਹੜੇ ਖਾਸ ਤੌਰ 'ਤੇ ਆਪਣਾ ਇਲਾਜ, ਆਪਣਾ ਟ੍ਰੀਟਮੈਂਟ ਬਰੋ ਪ੍ਰਾਈਵੇਟ ਹਸਪਤਾਲਾਂ ਦੇ ਵਿੱਚੋਂ ਨਹੀਂ ਕਰਵਾ ਸਕਦੇ, ਉਹਨਾਂ ਦੇ ਲਈ ਉਹਨਾਂ ਲੋੜਵੰਦ। ਸੋ ਜਿੱਦਾਂ ਕਿ ਮਰੀਜ਼ਾਂ ਦੇ ਨਾਲ ਆਪਾਂ ਤੁਹਾਡੀ ਲਗਾਤਾਰ ਮੁਲਾਕਾਤ ਕਰਵਾ ਰਹੇ ਹਾਂ, ਜਿਹੜੇ ਅੰਦਰੋਂ ਆਪਰੇਟ ਕਰਵਾ ਕੇ ਨਿਕਲੇ, ਕੀ ਹਾਲ ਚਾਲ ਆ ਮਾਤਾ ਜੀ? ਬਹੁਤ ਵਧੀਆ। ਠੀਕ ਠਾਕ ਹੋ ਤੁਸੀਂ? ਹਾਂਜੀ ਠੀਕ ਹੈ। ਨਾਮ ਕੀ ਹੈ ਤੁਹਾਡਾ? ਸੱਤਿਆ ਦੇਵੀ। ਕਿੱਥੋਂ ਆਏ ਤੁਸੀਂ? ਅਸੀਂ ਆ ਬੇਅੰਤ ਨਗਰ। ਬੇਅੰਤ ਨਗਰ ਤੋਂ ਇਸ ਕੈਂਪ ਦੇ ਬਾਰੇ ਕਿੱਥੋਂ ਜਾਣਕਾਰੀ ਮਿਲੀ? ਅਸੀਂ ਅੱਗੇ ਵੀ ਇੱਥੇ ਕਰਾਇਆ। ਤੁਸੀਂ ਪਹਿਲਾਂ ਵੀ ਕਰਵਾਇਆ ਸੀਗਾ? ਤੇ ਜਿਹੜਾ ਪਹਿਲਾਂ ਕਰਵਾਇਆ ਸੀ ਆਪਰੇਸ਼ਨ ਠੀਕ ਠਾਕ ਸੀ? ਹਾਂਜੀ ਠੀਕ ਹੈ। ਵਧੀਆ ਹੋ ਗਿਆ ਸੀਗਾ? ਠੀਕ ਹੈ। ਪੈਸਾ ਤਾਂ ਨਹੀਂ ਲੱਗਾ ਕੋਈ? ਨਹੀਂ, ਤਾਂਹੀਓ ਇੱਥੇ ਕਰਾਇਆ ਹੁਣ। ਠੀਕ ਹੈ ਠੀਕ ਹੈ। ਅੱਗੇ ਆਪਾਂ ਮਾਤਾ ਜੀ ਨਾਲ ਗੱਲ ਕਰਦੇ, ਕੀ ਹਾਲ ਚਾਲ ਮਾਤਾ ਜੀ? ਚੰਗਾ ਪੁੱਤ। ਕਿੱਥੋਂ ਆਏ ਤੁਸੀਂ? ਰੰਧਾਵਾ ਮਸੰਦਾ ਤੋਂ। ਨੇੜੇ ਲੋਕਲ ਹੀ ਆਏ ਆ? ਜਾਂਦੇ ਰਹਿੰਦੇ। ਆਪਰੇਸ਼ਨ ਪਹਿਲੀ ਵਾਰੀ ਕਰਾਇਆ? ਪਹਿਲੀ ਵਾਰੀ ਦੁੱਖ ਤਾਂ ਨਹੀਂ ਲੱਗਾ? ਉਹ ਤਾਂ ਹੁੰਦਾ ਥੋੜ੍ਹਾ ਬਹੁਤਾ। ਥੋੜ੍ਹਾ ਬਹੁਤਾ, ਚਲੋ ਥੋੜ੍ਹਾ ਮਾੜਾ, ਉਹ ਤਾਂ ਜਦੋਂ ਟੀਕਾ ਲਾਉਂਦੇ ਮਾੜਾ ਜਿਹਾ ਹੁੰਦਾ ਹੀ ਆ। ਇੰਨਾ ਨਹੀਂ, ਉਹਦਾ ਨਹੀਂ ਲੱਗਾ। ਠੀਕ ਹੈ ਠੀਕ ਹੈ। ਸੋ ਉਮਰ ਮੇਰੀ 71 ਸਾਲ ਦੀ ਆ। ਕਿੰਨੇ ਸਾਲ ਦੀ? 71 ਸਾਲ ਦੀ। ਮਾਂ ਪੋਤਿਆਂ ਦੋਤਿਆਂ ਵਾਲੀ? ਪੜੋਤਿਆਂ ਦੋਤਿਆਂ ਵਾਲੀ? ਦੋਤਿਆਂ ਪੋਤਿਆਂ ਵਾਲੀ ਆ। ਚਲੋ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਬਜ਼ੁਰਗਾਂ ਨੂੰ, ਜਿਹੜੀ ਬਜ਼ੁਰਗਾਂ ਦੀ ਬਹੁਤ ਲੋੜ ਆ, ਇਹਨਾਂ ਬਜ਼ੁਰਗਾਂ ਦੀ ਪਰਮਾਤਮਾ ਲੰਬੀ ਲੰਬੀ ਉਮਰ ਬਖਸ਼ਿਸ਼ ਕਰੇ ਇਹਨਾਂ ਨੂੰ। ਕੀ ਨਾਮ ਆ ਮਾਤਾ ਜੀ? ਸ਼ੀਲਾ। ਕਿੱਥੋਂ ਆਏ ਤੁਸੀਂ? ਅੰਬਗੜੋਂ। ਅੰਬਗੜ ਤੋਂ ਆਏ ਆ, ਤੇ ਤੁਹਾਨੂੰ ਕੈਂਪ ਬਾਰੇ ਕਿੱਥੋਂ ਪਤਾ ਲੱਗਾ? ਕੈਂਪ ਬਾਰੇ ਪੁੱਤ ਸਾਨੂੰ ਦੱਸਿਆ ਤੇ ਪਿੰਡ ਦੇ ਆਨੇ। ਠੀਕ ਹੈ। ਹਾਂਜੀ, ਵੀ ਉੱਥੇ ਜਾਓ ਤੇ ਆਪਰੇਸ਼ਨ ਬਹੁਤ ਵਧੀਆ ਕਰਦੇ ਆ। ਤੁਹਾਡਾ ਆਪਰੇਸ਼ਨ ਵਧੀਆ ਵਧੀਆ ਹੋ ਗਿਆ? ਵਧੀਆ ਹੋ ਗਿਆ ਪੁੱਤ, ਬਹੁਤ। ਟਾਈਮ ਤਾਂ ਨਹੀਂ ਲੱਗਾ ਜ਼ਿਆਦਾ? ਨਹੀਂ ਨਹੀਂ, ਕੁਛ ਨਹੀਂ ਪੁੱਤ, ਟਾਈਮ ਲੱਗਾ। ਠੀਕ ਹੈ, ਬਹੁਤ ਵਧੀਆ ਹੋ ਗਿਆ ਜੀ, ਸ਼ੁਕਰ। ਸੋ ਬਹੁਤ ਬਹੁਤ ਧੰਨਵਾਦ। ਇਹ ਉਹ ਮਰੀਜ਼ ਆ ਜਿਹੜੇ ਅੰਦਰੋਂ ਆਪਣੀਆਂ ਅੱਖਾਂ ਬਣਵਾ ਕੇ ਆਏ ਆ, ਔਰ ਇਹਨਾਂ ਨੇ ਆਪਣਾ ਤਜਰਬਾ ਜਿਹੜਾ ਆ ਤੁਹਾਡੇ ਨਾਲ, ਸਾਰਿਆਂ ਦੇ ਨਾਲ ਸ਼ੇਅਰ ਕੀਤਾ। ਖਾਸ ਕਰਕੇ ਦੇਸ਼ਾਂ ਅਤੇ ਪ੍ਰਦੇਸ਼ਾਂ ਦੀ ਧਰਤੀ 'ਤੇ ਜਿਹੜੀਆਂ ਵੀ ਸੰਗਤਾਂ ਇਹ ਵੀਡੀਓ ਦੇਖ ਰਹੀਆਂ ਆ, ਉਹਨਾਂ ਦੇ ਚਰਨਾਂ 'ਚ ਇੱਕ ਬੇਨਤੀ ਹੈ ਕਿ ਬਾਬੇ ਜੋੜੇ ਟੀਵੀ ਚੈਨਲ ਨੂੰ ਤੁਸੀਂ ਇੱਕ ਵਾਰ ਜ਼ਰੂਰ ਸਬਸਕ੍ਰਾਈਬ ਕਰਿਓ। ਇਹ ਮਰੀਜ਼ਾਂ ਨੂੰ ਲੱਗਦਾ ਲੈਣ ਆਏ। ਕੀ ਨਾਮ ਅੰਕਲ ਜੀ ਆਪਣਾ? ਰਜਿੰਦਰ ਸਿੰਘ ਜੀ। ਕਿੱਥੋਂ ਆਏ ਤੁਸੀਂ? ਮਸਤਪੁਰ ਤੋਂ। ਤੇ ਉਹ ਮਰੀਜ਼ ਸਮਸਤਪੁਰ ਦੇ ਤੁਹਾਡੇ ਆ? ਹਾਂਜੀ, ਉਹ ਪ੍ਰਦੀਪ ਕੌਰ ਜੀ। ਕੀ ਲੱਗਦੇ ਤੁਹਾਡੇ? ਵਾਈਫ। ਵਾਈਫ ਲੱਗਦੇ ਤੁਹਾਡੇ, ਆਪਣੇ ਧਰਮ ਪਤਨੀ ਨੂੰ ਤੁਸੀਂ ਲੈਣ ਆਏ ਆ। ਦੇਖੋ ਇਹ ਪਿਆਰ ਹੈ ਨਾ, ਅੱਜ ਕੱਲ੍ਹ ਲੋਕਾਂ ਦੇ ਵਿੱਚ ਜਿਹੜਾ ਰਿਸ਼ਤੇ ਜਿਹੜੇ ਬਹੁਤ ਨਾਜ਼ੁਕ ਹੋ ਗਏ ਆ, ਪਿਆਰ ਰਿਹਾ ਨਹੀਂ ਪਰਿਵਾਰਾਂ ਦੇ ਵਿੱਚ। ਪੁਰਾਣੇ ਬਜ਼ੁਰਗ ਜਿਹੜੇ ਆ ਉਹਨਾਂ ਦੇ ਵਿੱਚ ਕਿੰਨਾ ਪਿਆਰ ਆ। ਇਹ ਅੰਕਲ ਜੀ ਹੁਣੀ ਆਪਣੀ ਧਰਮ ਪਤਨੀ ਨੂੰ ਜਿਹੜਾ ਆ ਲੈਣ ਆਏ ਆ। ਹੋਰ ਵੀ ਸਾਡੇ ਨਾਲ ਕਾਫੀ ਸਾਥੀ ਬਣੇ ਹੋਏ। ਕੀ ਨਾਮ ਹੈ ਜੀ ਤੁਹਾਡਾ? ਅਜੇ ਕੁਮਾਰ ਜੀ। ਕਿੱਥੋਂ ਆਏ ਤੁਸੀਂ? ਸ਼ਿਵਦਾਸਪੁਰ ਤੋਂ ਆਏ ਆ ਜੀ। ਸ਼ਿਵਦਾਸਪੁਰ ਤੋਂ ਆਏ ਆ, ਤੇ ਤੁਹਾਨੂੰ ਇਸ ਕੈਂਪ ਦੇ ਬਾਰੇ ਕਿੱਥੋਂ ਪਤਾ ਲੱਗਾ? ਇਹ ਜੀ ਸਾਡੇ ਪਿੰਡ ਇੱਕ ਬੰਦਾ ਸੀਗਾ, ਉਹਨੇ ਦੱਸਿਆ ਸੀਗਾ ਵੀ ਮਤਲਬ ਵਧੀਆ ਆ ਇੱਥੇ, ਬਾਬੇ ਜੋੜੇ ਵਧੀਆ ਆਪਰੇਸ਼ਨ ਕਰਦੇ ਆ,
ਤੇ ਇਸ ਲਈ ਆਪਣੀ ਅਸੀਂ ਤਾਈ ਨੂੰ ਲੈ ਕੇ ਆਏ ਹਾਂ ਜੀ। ਤਾਈ ਹੁਣਾਂ ਨੂੰ ਲੈ ਕੇ ਆਏ ਹਾਂ ਅਤੇ ਤੁਸੀਂ ਪਹਿਲੀ ਵਾਰੀ ਆਏ ਇੱਥੇ? ਹਾਂਜੀ ਮੈਂ ਫਸਟ ਟਾਈਮ ਆਇਆ ਜੀ। ਅਤੇ ਹੋਸਪਿਟਲ ਦੀਆਂ ਸੇਵਾਵਾਂ ਕਿੱਦਾਂ ਦੀਆਂ ਲੱਗੀਆਂ? ਬਹੁਤ ਵਧੀਆ ਜੀ, ਇੰਨੀ ਗੁੱਡ ਇੱਥੇ ਫੈਸਿਲਿਟੀ ਆ ਜੀ, ਬਹੁਤ ਜ਼ਿਆਦਾ, ਪ੍ਰਾਈਵੇਟ ਨਾਲੋਂ ਵੀ ਉੱਪਰ ਆ ਜੀ ਇਹ। ਠੀਕ ਹੈ। ਅਤੇ ਪੈਸਾ ਤਾਂ ਨਹੀਂ ਕੋਈ ਲੱਗਾ, ਤੁਸੀਂ ਸਵੇਰ ਦੇ ਆਏ ਹਾਂ? ਨਹੀਂ ਨਹੀਂ ਜੀ, ਪੈਸਾ ਕੋਈ ਨਹੀਂ ਲੱਗਾ ਹੈਗਾ, ਪੂਰੀ ਫੈਸਿਲਿਟੀ ਆ ਜੀ। ਮੈਂ ਤਾਂ ਇਹ ਕਹਿੰਦਾ ਜੀ, ਇੱਦਾਂ ਦੇ ਮਤਲਬ ਹੋਸਪਿਟਲਾਂ ਤੋਂ ਓਪਰੇਟ ਆਪਣਾ ਕਰਾਉਣਾ ਚਾਹੀਦਾ। ਜਿਹੜੇ ਤੁਸੀਂ ਬਾਹਰ ਇੰਨਾ ਪੈਸਾ ਖਰਚ ਕਰਦੇ ਆ, ਉਹ ਕਿਸੇ ਦਾਨ ਦੇ ਵਿੱਚ ਪਾਇਆ ਜਾਵੇ ਪੈਸਾ, ਅਤੇ ਇੱਦਾਂ ਦੇ ਹੋਸਪਿਟਲਾਂ ਵਿੱਚ ਆਣ ਕੇ ਆਪਣਾ ਓਪਰੇਟ ਕਰਾਓ ਜੀ। ਜਿਹੜਾ ਕੈਂਪ ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਲੱਗਿਆ ਹੋਇਆ ਆ, ਔਰ ਬਹੁਤ ਤਰ੍ਹਾਂ ਦੇ ਲੰਗਰ ਲੋਕ ਲਗਾਉਂਦੇ ਆ। ਇਸ ਕੈਂਪ ਦੇ ਵਿੱਚ ਸੰਤਾਂ ਨੇ ਜਿਹੜਾ ਰੋਸ਼ਨੀ ਦਾ ਲੰਗਰ ਲਗਾਇਆ ਆ, ਤੁਸੀਂ ਇੱਕ ਯੂਥ ਹੋ, ਯੂਥ ਕਿਸੇ ਵੀ ਸਮਾਜ, ਧਰਮ, ਕੌਮ ਉਹਦੀ ਰੀੜ੍ਹ ਦੀ ਹੱਡੀ ਹੁੰਦਾ ਹੈ। ਇੱਕ ਯੂਥ ਦੇ ਤੌਰ 'ਤੇ ਤੁਸੀਂ ਇਹ ਸਾਰੀਆਂ ਸੇਵਾਵਾਂ ਦੇਖੀਆਂ, ਸਾਰਾ ਦੇਖਿਆ ਸੰਤ ਮਹਾਂਪੁਰਸ਼ਾਂ ਦਾ ਕਾਰਜਕਾਲ, ਅਤੇ ਕੀ ਸੁਨੇਹਾ ਦੇਣਾ ਚਾਹੁੰਦੇ ਆ ਤੁਸੀਂ? ਮੈਂ ਤਾਂ ਇਹ ਸੁਨੇਹਾ ਦੇਣਾ ਚਾਹੁੰਦਾ ਜੀ, ਨਸ਼ੇ ਪੱਤੇ ਛੱਡ ਕੇ ਆਪਣੇ ਮਾਂ ਪਿਓ ਦੀ ਸੇਵਾ ਕਰੋ। ਮੈਂ ਸਵੇਰ ਦਾ ਦੇਖਣ ਗਿਆ ਜੀ, ਆਪਣੇ ਮਾਂ ਪਿਓ ਨੂੰ ਲੋਕ ਇੱਥੇ ਛੱਡ ਕੇ ਆ ਗਏ ਆ ਜੀ। ਲੈਣ ਕੋਈ ਨਹੀਂ ਆਇਆ ਹੈਗਾ, ਕੋਈ ਆਟੋ ਮੰਗਦਾ ਪਿਆ ਆ, ਕੋਈ ਵਿਚਾਰਾ ਆਪਣੇ ਬਿਸਤਰੇ ਲੈ ਕੇ ਇੱਥੇ ਆਇਆ। ਮੈਂ ਇਹ ਕਹਿੰਦਾ ਆਪਣੇ ਮਾਂ ਪਿਓ ਦੀ ਸੇਵਾ ਕਰੋ, ਇੱਦਾਂ ਦੇ ਹੋਸਪਿਟਲਾਂ 'ਚ ਇਹਨਾਂ ਨੂੰ ਲੈ ਕੇ ਆਓ, ਤਾਂ ਕਿ ਮਾਂ ਪਿਓ ਦਾ ਵੀ ਦਿਲ ਠੰਡਾ ਰਹੇ ਜੀ। ਨਾਨਕ ਦੁਖੀਆ ਸਭ ਸੰਸਾਰ, ਕਿਉਂਕਿ ਇਹ ਸੰਸਾਰ ਦੇ ਵਿੱਚ ਹਰ ਕੋਈ ਜਿਹੜਾ ਆ ਦੁਖੀ ਆ, ਹਰ ਘਰ ਦੇ ਵਿੱਚ ਕੋਈ ਨਾ ਕੋਈ ਦੁੱਖ ਤਕਲੀਫ, ਕੋਈ ਆਪਣੀ ਔਲਾਦ ਤੋਂ ਦੁਖੀ ਆ, ਕੋਈ ਆਪਣੇ ਮਾਂ ਬਾਪ ਤੋਂ, ਕੋਈ ਕਿਸੇ ਤੋਂ, ਕੋਈ ਕਿਸੇ ਤੋਂ, ਕਿਸੇ ਦਾ ਜਿਹੜਾ ਬੱਚਾ ਆ, ਧੀ ਪੋਤਾ, ਇੱਕ ਮਾਂ ਬਾਪ ਆ ਉਹ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਲਗਾ ਦਿੰਦੇ ਆਪਣੇ ਬੱਚਿਆਂ ਦੇ ਉੱਤੇ, ਲੇਕਿਨ ਇਸ ਸਮੇਂ ਵਿੱਚ ਜਿਹੜਾ ਅਸੀਂ ਉਹਨਾਂ ਬਜ਼ੁਰਗਾਂ ਨੂੰ ਕੈਮਰੇ ਸਾਹਮਣੇ ਲੈ ਕੇ ਨਹੀਂ ਆਉਣਾ ਚਾਹੁੰਦੇ, ਕਿਉਂਕਿ ਉਹਨਾਂ ਦੀ ਆਪਣੀ ਘਰ ਦੀ ਪ੍ਰਾਈਵੇਸੀ ਅਸੀਂ ਨਹੀਂ ਚਾਹੁੰਦੇ ਕਿ ਉਹ ਲੀਕ ਹੋਵੇ। ਲੇਕਿਨ ਇੱਥੇ ਇਹੋ ਜਿਹੇ ਬਜ਼ੁਰਗ ਵੀ ਆਉਂਦੇ ਆ ਜਿਨ੍ਹਾਂ ਦੇ ਚਾਰ ਚਾਰ ਪੰਜ ਪੰਜ ਪੁੱਤਰ ਤਾਂ ਹੁੰਦੇ ਆ, ਪਰ ਬੜੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਉਹਨਾਂ ਨੂੰ ਲੈਣ ਜਿਹੜਾ ਆ ਕੋਈ ਨਹੀਂ ਆਉਂਦਾ। ਇਸ ਕਰਕੇ ਇੱਕ ਚੈਨਲ ਦੇ ਮਾਧਿਅਮ ਤੋਂ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਮਾਂ ਬਾਪ ਜਿਹੜੇ ਕਿਸੇ ਹੱਟੀਓਂ ਦੁਕਾਨੋਂ ਨਹੀਂ ਮਿਲਦੇ, ਮਾਂ ਬਾਪ ਜਿਹੜੇ ਆਪਣੇ ਬੱਚਿਆਂ ਨੂੰ ਇਸ ਕਰਕੇ ਵੱਡੇ ਕਰਦੇ ਆ, ਇਸ ਕਰਕੇ ਪੜ੍ਹਾਉਂਦੇ ਲਿਖਾਉਂਦੇ, ਤਾਂ ਜੋ ਉਹਨਾਂ ਦਾ ਬੁਢਾਪਾ ਜਿਹੜਾ ਉਹ ਨਾ ਰੁਲੇ, ਪਰ ਅੱਖਾਂ ਜਿਹੜੀਆਂ ਆ ਹੰਝੂਆਂ ਨਾਲ ਭਰ ਜਾਂਦੀਆਂ ਜਦੋਂ ਇੱਥੇ ਆ ਕੇ ਦੇਖੀਦਾ ਆ ਕਿ ਮਾਂ ਬਾਪ ਨੂੰ ਜਿਹੜੇ ਆ ਬੱਚੇ ਲੈਣ ਤੱਕ ਨਹੀਂ ਆਉਂਦੇ। ਅਤੇ ਕਈ ਇਹੋ ਜਿਹੇ ਬੱਚੇ ਵੀ ਹੈਗੇ ਆ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਅੱਜ ਸਾਡੇ ਮਾਂ ਬਾਪ ਦਾ ਓਪਰੇਸ਼ਨ ਹੈਗਾ ਆ। ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ, ਪਰ ਜਿਨ੍ਹਾਂ ਦਾ ਕੋਈ ਨਹੀਂ ਉਹਨਾਂ ਦਾ ਅਕਾਲ ਪੁਰਖ ਹੁੰਦਾ ਆ। ਸੰਤ ਮਹਾਂਪੁਰਸ਼ ਜਿਹੜੇ ਆ, ਸੰਤ ਨਾ ਹੋ ਤੇ ਜਗਤ ਮੇ ਤੋਂ ਜਲਮਰਤਾ ਸੰਸਾਰ, ਸੰਤ ਮਹਾਂਪੁਰਸ਼ਾਂ ਨੇ ਉਹਨਾਂ ਲੋਕਾਂ ਨੂੰ, ਉਹਨਾਂ ਸਮਾਜ ਦੇ ਗਰੀਬ ਪਰਿਵਾਰਾਂ ਨੂੰ ਆਪਣੇ ਸੀਨੇ ਦੇ ਨਾਲ ਲਗਾਇਆ, ਜਿਨ੍ਹਾਂ ਨੂੰ ਦਰ ਦਰ ਤੋਂ ਠੁਕਰਾਂ ਪਈਆਂ, ਜਿਨ੍ਹਾਂ ਨੂੰ ਉਹਨਾਂ ਦੇ ਆਪਣੇ ਪਰਿਵਾਰਾਂ ਨੇ ਜਿਹੜਾ ਠੁਕਰਾਇਆ, ਉਹਨਾਂ ਨੂੰ ਸੰਤ ਮਹਾਂਪੁਰਸ਼ਾਂ ਨੇ ਆਪਣੇ ਹਿਰਦੇ ਦੇ ਨਾਲ ਲਾ ਕੇ ਉਹਨਾਂ ਦੇ ਜਿਹੜੇ ਦੁੱਖ ਔਰ ਤਕਲੀਫਾਂ ਕੱਟੀਆਂ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬੇਗਲ ਪਰਿਵਾਰ ਦਾ, ਸ਼੍ਰੀ ਸਾਡੇ ਸੰਤ ਮਹਾਂਪੁਰਸ਼ ਸੰਤ ਨਿਰਮਲ ਦਾਸ ਮਹਾਰਾਜ ਜੀ, ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੋਸਾਇਟੀ ਪੰਜਾਬ ਦੇ ਪ੍ਰਧਾਨ, ਜਿਨ੍ਹਾਂ ਦੀ ਦੇਖ ਰੇਖ ਦੇ ਹੇਠ ਇਹ ਸਾਰਾ ਕੈਂਪ ਜਿਹੜਾ ਆ ਚੱਲ ਰਿਹਾ ਆ। ਤੁਸੀਂ ਸਾਡੇ ਨਾਲ ਦੇਸ਼ ਪ੍ਰਦੇਸ਼ ਦੀ ਧਰਤੀ ਤੋਂ ਜੁੜੇ ਆ, ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਜਿਹੜਾ ਆ ਲਾਈਕ ਕਰਕੇ ਤੁਸੀਂ ਕਿਸੇ ਪਰਿਵਾਰ ਦੀ ਮਦਦ ਕਰ ਸਕਦੇ ਆ, ਬਣੇ ਰਹਿਣਾ ਸਾਡੇ ਚੈਨਲ ਦੇ ਨਾਲ। ਇਸੇ ਤਰ੍ਹਾਂ ਅੱਗੇ ਤੋਂ ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਹੋਰ ਜਿਹੜੀਆਂ ਵੀਡੀਓਜ਼ ਤੁਹਾਨੂੰ ਚੈਨਲ ਦੀਆਂ ਨਵੀਆਂ ਅਪਡੇਟਸ, ਇਸ ਕੈਂਪ ਦੀਆਂ ਅਪਡੇਟ, ਡੇਰੇ ਦੇ ਸੰਬੰਧ ਦੇ ਵਿੱਚ ਕੋਈ ਵੀ ਪ੍ਰੋਗਰਾਮ ਜਿਹੜੇ ਆ ਤੁਸੀਂ ਚਾਹੁੰਦੇ ਆ ਜੇ ਉਹਦੀ ਅਪਡੇਸ਼ਨ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚੇ, ਤੁਸੀਂ ਇਸ ਚੈਨਲ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਕਰਨਾ ਨਾ ਭੁੱਲਣਾ। ਕੀਪ ਸਪੋਰਟਿੰਗ, ਕੀਪ ਵਾਚਿੰਗ, ਨੀਡ ਯੂ ਬਲੈਸਿੰਗਸ ਆਲਵੇਜ਼। ਥੈਂਕ ਯੂ ਸੋ ਮੱਚ ਜੀ।